हुन ट्रक चलाना सीख के करो कमाईया। 2020 CDL ड्राइविंग स्कूल फ्रेडरिक्सबर्ग वर्जीनिया विखे जिथे CDL क्लास ए बी ते पी दी ट्रेनिंग कार्स बसेस बॉक्स ट्रक कमर्शियल ट्रैक्टर ट्रेलर भी चलाने सिखाए जांदे ने। इथे ना सिर्फ पंजाबी हिंदी अंग्रेजी उर्दू ते स्पेनिश विच गलबात करन दी सहूलत है सगो रहायश दा भी प्रबंध है। अज ही संपर्क करो सनी नू 540-656-0985 ते। शमादान रेडियो पंजाब टुडे दे प्रोग्राम शमादान दे विच तुहाडा स्वागत है जी। अज दिन है बुधवार, तरीक है 20 अक्तूबर, समा शाम दे 6:30 दा। तुसीं इस वक्त रेडियो पंजाब टुडे दे बठिंडा स्टूडियो तो साडे नाल लाइव जुड़े हुए। प्रोग्राम सोमवार तो लैके शुक्रवार शाम नूं 6:30 दे उत्ते लाइव प्रसारित किया जाता है। इस प्रोग्राम का मुड़ प्रसारण रात नूं 10:30 ते सवेरे 5:30 हुंदा है। अज दा प्रोग्राम तुहाडे तक पहुँचाया जी सरदार बलबीर सिंह उस्मानपुर, सरदार भरपूर सिंह होरां वल्लों, सरदार गुरिंदर सिंह बस्सी टोरंटो तो, दविंदर सिंह नीटू टोरंटो तो, भाई लखविंदर होरी न्यूयॉर्क तो, इंदरजीत सिंह डल्ला न्यूयॉर्क तो, सो सारे साडे न्यूयॉर्क तो जिन्हें भी सज्जन मित्र ने सारिया का बहुत बहुत धन्यवाद, जिहड़े हमेशा ही रेडियो पंजाब टुडे नूं सपोर्ट कर देने। खास करके भाई गुरमीत सिंह होरी जिन्होंने हमेशा ही रेडियो पंजाब टुडे नूं सपोर्ट की है। सो इस तों अलावा पिंड भैणी वडिंगा जिला लुधियाणा दे साडे लिसनर्स जगजीत सिंह लंडन वालों, वाशिंगटन फ्रेट सर्विस जी सैटल एरिए ओनर ऑपरेटर के ड्राइवर हायर कर रही है जी, तुसी गुरविंदर सिंह धालीवाल होर 206-354-4060, जगदेव संधु होर 253-266-9-24 से कॉल कर सकते हो। अकाल ट्रक एंड ट्रेलर 82 रेनम ड्राइव फार्मरस रोड विनी पैग ते है जी, इत्थे तुहानू खुली पार्किंग तो इलावा क्विक ट्रक लीव के नाल वॉश DOT सेफ्टी इंजन रीबिल्ट, राजां दे विंड स्क्रीन क्रैक हो गई वह तुरंत चेंज करके देंदे ने, वॉक इन ब्रेकां ने जी, क्लच है, इंजन रीबिल्ट है, कहने तो भाव सैमी ते ट्रेलर का सारा काम करके दिता जाता है। संपर्क कर लो बलतेज सिंह पनेसर होर 204-459-2000 से। फ्रेडरिक्सबर्ग दे विच खुल गया जी 2020 CDL ड्राइविंग स्कूल, इत्थे तुसी सनी नाल संपर्क कर लो 540-656-0985 ते। ये कहिंदे ने जी साढ़े स्कूल दे विच आओ, तुहानू CDL क्लास ए बी एंड पी दी ट्रेनिंग तो इलावा कार बस ट्रक कमर्शियल ट्रैक्टर ट्रेलर दी ड्राइविंग तां ही सिखाउणे। इस तों इलावा बहुत ज़्यादा डिमांड है जी स्कूल बस ड्राइवर्स की, वह भी तुहानू 7 days आ वीक सिखाया जाता। जेकर तुसी ट्यूशन फीस की कोई प्रॉब्लम है कहिंदे असीं फाइनैंस भी करवा के दिंदे आ, ते दूर दराडे दे शहर जां सूबे तों आउणा तुहानू स्टे फ्री दित्ता जाएगा ते नेड़े तो पिक एंड ड्रॉप दी जाएगी। सो 540-656-0985 ते संपर्क कर सकते हो। ਕੀ ਸੁਪਨੇ ਦੇਖੇ ਸੀ ਕੈਨੇਡਾ ਆਉਣ ਤੋਂ ਪਹਿਲਾਂ? ਉਹ ਸੁਪਨੇ ਪੂਰੇ ਕਰਨੇ ਆ ਤਾਂ ਡ੍ਰੀਮ ਲਾਈਨਰ ਐਕਸਪ੍ਰੈਸ ਵਾਲਿਆਂ ਨੂੰ ਕਾਲ ਕਰ। जी हाँ, ड्रीमलाइनर एक्सप्रेस कंपनी कैलगरी अल्बर्टा कैनेडा, जिन्हां नूं साफ सुथरे रिकॉर्ड ते 2 साल तजर्बे वाले ड्राइवर दी लोड़ है। इन्हां कोल कैलगरी अल्बर्टा तो कैलिफोर्निया ते एरिजोना दे सिद्धे रन है। इन्हां कोल ड्राई ते रीफर लोड भी है। होम रिटर्न विद इन 5 days, बाई वीकली ते चंगी तनखा दिंदे आ। और हाँ, सिंगल ते टीम्स दोनों नूं हायर करदे ने। वधेरे जानकारी लई कॉल 403-404-9501। ड्रीमलाइनर एक्सप्रेस कंपनी कैलगरी अल्बर्टा कैनेडा। बठिंडा दी ग्रीन सिटी दी अपार सफलता तो बाद हुन पेश है कन्हैयास ग्रीन सिटी, जिथे सिक्योरिटी दे पुख्ता प्रबंध, खुलियां सड़कां, हरा भरा वातावरण, बिजली दियां अंडरग्राउंड तारां अते खूबसूरत फुल पौधे, लैंडस्केपिंग अते निर्माण कार्य चल रहे ने तेजी नाल। इस तो पहला कि सारे प्लाट बुक हो जान, संपर्क करो 855-600-2064 अते 85560-2071।
ਟਰੱਕਿੰਗ ਵਾਲੇ ਵੀਰੋ ਧਿਆਨ ਨਾਲ ਸੁਣੋ ਟਰੱਕ ਜਿੱਦਾਂ ਦਾ ਵੀ ਚਲਾਉਂਦੇ ਹੋ ਮੈਨੂਅਲ ਜਾਂ ਆਟੋਮੈਟਿਕ ਕੁਇਕ ਟਰੱਕ ਲਿਊਬ ਚੇਤੇ ਆਹੀ ਨਾ ਰੱਖਿਓ ਟਰੱਕ ਦੀ ਵਧੀਆ ਸਰਵਿਸ ਲਈ ਕੁਇਕ ਟਰੱਕ ਲਿਊਬ ਲਓ ਜੀ ਤੀਜੀ ਲੋਕੇਸ਼ਨ ਵੀ ਖੋਲਤੀ ਆ ਐਗਜ਼ਿਟ 579 ਫਰੋਮ ਹਾਈਵੇ 401 ਇਨ ਨੈਪਨੀ ਆਹੋ ਜੀ ਕੋਈ ਅਪਾਇੰਟਮੈਂਟ ਨਹੀਂ ਡਰਾਈਵ ਥਰੂ ਫੈਸਿਲਿਟੀ ਐਗਜ਼ਿਟ 579 ਫਰੋਮ ਹਾਈਵੇ 401 ਇਨ ਨੈਪਨੀ ਕੁਇਕ ਟਰੱਕ ਲਿਊਬ ਦ ਵਨ ਸਟਾਪ ਸ਼ਾਪ 519-622-0660 ਜਾਂ quicktrucklube.com QTL because we care ਓਏ ਮੇਰੇ ਵੀਰ ਮੈਨੂੰ ਬਸ ਇੱਕ ਗੱਲ ਦੱਸ ਦੇ ਵੀ ਆ ਜਿਹੜੀ ਤੂੰ ਟਰੈਵਲਿੰਗ ਕਰਦਾ ਤੇ ਉਹਦੇ ਤੋਂ ਬਾਅਦ ਫਰੈਸ਼ ਰਹਿਣਾ ਇਹਦਾ ਰਾਜ਼ ਕੀ ਹੈ ਇਹਦਾ ਰਾਜ਼ ਹੈ ਅਰਲਿੰਗਟਨ ਫਿਊਲ ਸਟਾਪ 1801 ਪਾਇਨੀਅਰ ਸਟਰੀਟ ਹਾਈਵੇ ਐਗਜ਼ਿਟ 208 ਤੇ ਜਿੱਥੇ ਤੁਹਾਨੂੰ ਫ੍ਰੀ ਕਾਫੀ ਫ੍ਰੀ ਫੈਕਸ ਸਰਵਿਸ ਫ੍ਰੀ ਟਰੱਕ ਪਾਰਕਿੰਗ ਰੋਟੀ ਠੇਕਾ ਲਾਂਡਰੀ ਸ਼ਾਵਰ ਤੇ ਟਰੱਕਾਂ ਦਾ ਹੋਰ ਵੀ ਸਾਮਾਨ ਆਸਾਨੀ ਨਾਲ ਮਿਲੇਗਾ ਹੁਣੇ ਕਾਲ ਕਰੋ 360-652-6066 ਯਾਨੀ 360-652-6066 ਇਹ ਦੋ ਲੋਕੇਸ਼ਨਾਂ ਤੋਂ ਸੇਵਾਵਾਂ ਪ੍ਰਦਾਨ ਕਰਦੇ ਨੇ ਸੈਕਿੰਡ ਲੋਕੇਸ਼ਨ ਲੋਸਟ ਹਿਲ ਟਰੈਵਲ ਸੈਂਟਰ 14814 ਐਲੋਮ ਸਟਰੀਟ ਲੋਸਟ ਹਿਲਸ ਫੋਨ ਨੰਬਰ 661-797-2354 ਸੋ ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਮੇਰੇ ਨਾਲ ਇਸ ਵਕਤ ਸਰਦਾਰ ਜਸਵੀਰ ਸਿੰਘ ਪੱਟੀ ਹੁਰੀ ਜੁੜ ਗਏ ਨੇ ਸਰਦਾਰ ਸਾਹਿਬ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਅਤੇ ਪੱਟੀ ਸਾਹਿਬ ਅੱਜ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਕਪਤਾਨ ਸਾਹਿਬ ਦੇ ਲੈਫਟੈਨ ਸਾਹਿਬ ਸੰਦੀਪ ਸਿੰਘ ਸੰਧੂ ਹੋਰੀ ਨਾਲ ਬੈਠੇ ਸੀ ਅਤੇ ਸੁਖਜਿੰਦਰ ਸਿੰਘ ਰੰਧਾਵਾ ਰਗੜ ਰਗੜ ਕੇ ਕੈਪਟਨ ਅਮਰਿੰਦਰ ਸਿੰਘ ਦੇ ਤਵਾ ਲਾ ਰਹੇ ਸੀ ਬਿਲਕੁਲ ਜੀ ਪਰ ਇਹਨਾਂ ਲੋਕਾਂ ਨੂੰ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ ਸਾਢੇ ਚਾਰ ਸਾਲ ਤੁਸੀਂ ਹੋਣ ਵਾਲਾ ਤੁਹਾਨੂੰ ਪਹਿਲਾਂ ਕਿਉਂ ਬੋਲੋ ਤੁਹਾਨੂੰ ਚਾਹੀਦਾ ਸੀ ਉਦੋਂ ਬੋਲਣਾ ਵੀ ਕੈਪਟਨ ਸਾਹਿਬ ਸਹੀ ਕੰਮ ਨੀ ਕਰ ਰਹੇ ਜੀ ਸਾਨੂੰ ਇਹਨਾਂ ਦੀ ਕਾਰਗੁਜ਼ਾਰੀ ਤੇ ਜਿਹੜਾ ਇਤਰਾਜ਼ ਆ ਉਹ ਤਾਂ ਕਹਿੰਦਾ ਵੀ ਅਸੀਂ ਤਾਂ ਸਾਢੇ ਚਾਰ ਸਾਲ ਉਹਦੇ ਨਾਲ ਕੱਟ ਕੇ ਸਾਨੂੰ ਉਹਦੀ ਸ਼ਰਮ ਆਉਂਦੀ ਹੈ ਦਰੁਸਤ ਹੈ ਲੇਕਿਨ ਉਹਨਾਂ ਨੇ ਜਿਹੜੇ ਜਿਹੜੇ ਗੱਲ ਕੀਤੀ ਬੜੀ ਮੈਂ ਨਾ ਇਹ ਗੱਲਾਂ ਨਹੀਂ ਸੀ ਕਨੇ ਕਿਹੜੀ ਕੀਤੀਆਂ ਉਹਨਾਂ ਨੇ ਇੱਥੋਂ ਤੱਕ ਕਹਿਤਾ ਵੀ ਇਹ ਗਦਾਰ ਜੇ ਗਦਾਰ ਕਹਿਤਾ ਬਾਕੀ ਕੀ ਰਹਿ ਗਿਆ ਜੀ ਉਹ ਕਹਿੰਦਾ ਵੀ ਇਸ ਵੇਲੇ ਜਿਹੜਾ ਪੰਜਾਬ ਨੂੰ ਖਤਰਾ ਵਾ ਨਾ ਤੇ ਚੀਨ ਤੋਂ ਖਤਰਾ ਵਾ ਨਾ ਪਾਕਿਸਤਾਨ ਤੋਂ ਖਤਰਾ ਵਾ ਜੀ ਤੇ ਖਤਰਾ ਕੈਪਟਨ ਤੋਂ ਆ ਜਿਹਦੇ ਘਰ ਦੇ ਵਿੱਚ ਸਾਰੀਆਂ ਜਿਹੜੀਆਂ ਸਾਡੇ ਨਿਯਮ ਸਾਡੇ ਜਿਹੜੇ ਕਾਨੂੰਨ ਸੀ ਉਹਦੀ ਉਲੰਘਣਾ ਕਰਕੇ ਚਾਰ ਸਾਲ ਸਾਢੇ ਚਾਰ ਚਾਰ ਸਾਲ ਜਿਹੜੀ ਸਾਡੇ ਘਰ ਦੇ ਵਿੱਚ ਇੱਕ ਜਿਹੜੀ ਸੀ ਆਈ ਐਸ ਏਜੰਟ ਬੜੀ ਪਿੱਛੜੀ ਜੀ ਉਹ ਭਾਈ ਉਦੋਂ ਬੋਲਦੇ ਤੁਸੀਂ ਉਦੋਂ ਤੁਹਾਨੂੰ ਸਬਕ ਤੋਂ ਸੁੱਕ ਗਿਆ ਜੀ ਉਦੋਂ ਰੌਲਾ ਪਾਉਂਦੇ ਹੋ ਜੀ ਆਹ ਸਾਡੀ ਜਿਹੜੀ ਆ ਐਂਟੀ ਨੈਸ਼ਨਲ ਹੋ ਸਕੇ ਕੁਛ ਹੋ ਰਿਹਾ ਵਾ ਇਹ ਨਹੀਂ ਹੋਣਾ ਚਾਹੀਦਾ ਹੁਣ ਜੋ ਉਹਦੇ ਸਾਹਮਣੇ ਸੋਸ਼ਲ ਮੀਡੀਆ ਤੇ ਆ ਰਿਹਾ ਪਾਕਿਸਤਾਨ ਦੇ ਆਈ ਐਸ ਏ ਮੁਖੀ ਦੇ ਨਾਲ ਜੀ ਉਹ ਤੇ ਬਿਆਨ ਕਰਨ ਵਾਲੇ ਨੀ ਹੈਗਾ ਦੂਸਰੀ ਚੀਜ਼ ਉਹਨਾਂ ਨੇ ਇੰਨੀ ਗੱਲ ਕਹੀ ਆ ਵੀ ਕੈਪਟਨ ਸਾਹਿਬ ਜਿਹੜੇ ਆ ਉਹ ਬੀਜੇਪੀ ਦੀ ਸਪੋਰਟ ਪਿਛਲੇ ਸਾਢੇ ਚਾਰ ਸੌ ਤੋਂ ਕਰਦੇ ਆ ਰਹੇ ਸੀ ਫਿਰ ਉਹੀ ਗੱਲ ਆਉਂਦੀ ਹੈ ਉਦੋਂ ਤੁਸੀਂ ਇੱਕ ਵਾਰੀ ਨੀ ਬੋਲੇ ਵੀ ਕੈਪਟਨ ਸਾਹਿਬ ਸਪੋਰਟ ਕਰ ਰਹੇ ਨੇ ਤੁਹਾਨੂੰ ਇਸ ਗੱਲ ਦਾ ਪਤਾ ਹੋਏਗਾ ਕਰਤਾਰਪੁਰ ਦਾ ਲਾਂਘਾ ਖੁੱਲਣ ਵੇਲੇ ਸਭ ਤੋਂ ਜ਼ਿਆਦਾ ਵਿਰੁੱਧ ਕੈਪਟਨ ਅਮਰਿੰਦਰ ਸਿੰਘ ਤੇ ਬੀਬੀ ਹਰਸਿਮਰਤ ਕੌਰ ਨੇ ਆਪਣੀ ਆਪਣੀ ਹਾਜ਼ਰੀ ਦੋਵਾਂ ਸੇ ਕੀਤਾ ਸੀਗਾ ਜੀ ਵੀ ਮੇਰੀ ਹਾਜ਼ਰੀ ਕੇਂਦਰ ਕੌਰ ਦੀ ਲੱਗ ਜੇ ਮੇਰੀ ਕੇਸਾਲੀ ਕੇਂਦਰ ਕੌਰ ਦੀ ਲੱਗ ਜੇ ਕਿਹਾ ਸੀ ਸਾਡੇ ਫੌਜੀ ਮਰ ਰਹੇ ਜੀ ਸਾਡੇ ਜਰਨੈਲ ਮਰ ਰਹੇ ਜੀ ਬਾਰਡਰ ਤੇ ਫੇਰ ਤੁਹਾਡੇ ਮਰ ਗਏ ਉਹਨਾਂ ਨੂੰ ਮਰ ਰਹੇ ਤੁਸੀਂ ਆਪਣਾ ਰੌਲਾ ਪਾਇਆ ਉਦੋਂ ਵੀ ਇਹ ਲਾਂਘਾ ਕਿਸੇ ਕਿ ਨਾ ਖੁੱਲੇ ਲੇਕਿਨ ਚਲੋ ਜੀ ਦਬਾਅ ਸੀ ਇੰਟਰਨੈਸ਼ਨਲ ਲੈਵਲ ਤੇ ਸਿੱਖਾਂ ਦੇ ਲਾਂਘਾ ਖੁੱਲ ਗਿਆ ਜੀ ਤੁਸੀਂ ਬੰਦ ਕਰਾਉਂਦੇ ਜੇ ਕੋਈ ਕਸਰ ਬਾਕੀ ਨੀ ਛੱਡੀ ਜਿਹੜੇ ਫਿਰ ਤੁਸੀਂ ਨਾਂ ਲਿਖੇ ਉੱਤੇ ਜਿਹੜੇ ਤੁਹਾਡੇ ਮੌਜੂਦਾ ਮੰਤਰੀ ਉਹਨਾਂ ਨੇ ਨਾਂ ਲਿਖੇ ਤੁਸੀਂ ਸਾਬਕਾ ਮੰਤਰੀਆਂ ਦੇ ਸਾਬਕਾ ਮੁੱਖ ਮੈਂ ਕਿੱਥੋਂ ਆ ਗਏ ਉਹ ਤੇ ਫਿਰ ਮੌਜੂਦਾ ਮੰਤਰੀ ਤੇ ਟੇਪਾਂ ਲਾਉਣੀਆਂ ਪਈ ਟੇਪਾਂ ਲਾ ਦਿਓ ਵੀ ਕਿਹਦੀ ਰਹਿਣਗੇ ਇੱਥੇ ਨਾ ਇਸ ਕਰਕੇ ਉਹਨਾਂ ਨੇ ਕਿਹਾ ਵੀ ਕੈਪਟਨ ਸਾਹਿਬ ਨੂੰ ਜਿਹੜੀ ਸਾਡੀ ਕਾਂਗਰਸ ਪਾਰਟੀ ਆ ਉਹਨੇ ਬਹੁਤ ਨਾ ਮਾਣ ਦਿੱਤਾ ਇੱਥੋਂ ਤੱਕ ਕਿ ਆਪਾਂ ਪਿਛਲੀ ਗੱਲ ਤਾਂ ਨਾ ਕਰੀਏ ਆਪਾਂ ਉਹ ਕਹਿੰਦੇ ਵੀ 1980 ਦੇ ਵਿੱਚ ਜਦੋਂ ਉਹ ਐਮ ਪੀ ਬਣਦੇ ਨੇ ਜੀ ਐਮ ਪੀ ਬਣ ਤੋਂ ਬਾਅਦ ਬਕਾਇਦਾ ਤੌਰ ਤੇ ਉਹਨਾਂ ਦੇ ਉਹਨਾਂ ਨੇ ਮੁੜ ਕੇ ਅਸਤੀਫਾ ਦਿੱਤਾ ਜੋ 84 ਦਾ ਅਟੈਕ ਹੁੰਦਾ ਕਹਿੰਦਾ ਜੀ ਮੈਂ ਉਹਨਾਂ ਸਹਿਮਤ ਹਾਂ
ਜਿਹੜਾ ਉਹਨਾਂ ਨੇ ਉਹ ਐਕਸ਼ਨ ਕੀਤਾ ਮੈਂ ਬਿਲਕੁਲ ਸਹਿਮਤ, ਠੀਕ ਕੀਤਾ ਐਕਸ਼ਨ ਉਹਨਾਂ ਨੇ, ਬਣਦਾ ਸੀ ਐਕਸ਼ਨ ਕਰਨਾ ਉਹਨਾਂ ਨੇ। ਲੇਕਿਨ 84 ਤੋਂ ਲੈ ਕੇ 98 ਤੱਕ ਜੀ ਇਹ ਦਰ ਦਰ ਭਟਕਦੇ ਰਹੇ, ਕਦੀ ਕਿਤੇ ਕਦੀ ਕਿਤੇ, ਕਿਸੇ ਬਾਤ ਨੀ ਪੁੱਛੀ। 97 ਦੇ ਵਿੱਚ ਜਦੋਂ ਬਾਦਲ ਸਾਹਿਬ ਨੇ ਇੱਕ ਟਿਕਟ ਦੇਣ ਤੋਂ ਵੀ ਇਨਕਾਰ ਕਰ ਦਿੱਤਾ ਇਹਨਾਂ ਨੂੰ, ਤੇ ਇਹਨਾਂ ਨੂੰ ਮੁੜ ਕੇ ਭੱਠਲ ਲੈ ਕੇ ਆਈ ਜੀ 98 ਦੇ ਵਿੱਚ ਕਾਂਗਰਸ ਪਾਰਟੀ ਜੀ, ਤੇ 99 ਦੇ ਵਿੱਚ ਭੱਠਲ ਦੇ ਇਹਨਾਂ ਦੇ ਪੈਰ ਵੱਢ ਕੇ ਆਪ ਪ੍ਰਧਾਨ ਬਣੇ ਸੀ। ਜਿਹੜੀ ਲੈ ਕੇ ਆਈ ਸੀ ਭੱਠਲ ਉਹਦੇ ਪੈਰ ਵੱਢੇ ਮੁੜ ਕੇ ਇਹਨਾਂ ਜੀ। 2002 ਜਿਹੜੇ ਬੰਦੇ 1997 ਚ ਟਿਕਟ ਨੀ ਸੀ ਮਿਲਦੀ ਇੱਕ MLA ਦੀ, ਮੈਨੂੰ ਇੱਕ ਟਿਕਟ ਦੇ ਦਿਓ, ਉਹ ਬੰਦੇ ਨੂੰ ਜਿਹੜੇ ਸੀ ਕਾਂਗਰਸ ਪਾਰਟੀ ਦੇ ਮੁੱਖ ਮੰਤਰੀ ਬਣਾ ਦਿੱਤਾ ਜੀ। ਉਦੋਂ ਬਾਅਦ ਕਹਿੰਦੇ ਵੀ 23 ਸਾਲ ਕਰੀਬ 23 ਸਾਲਾਂ ਦੇ ਵਿੱਚ 9.5 ਸਾਲ ਇਹ ਬਕਾਇਦਾ ਤੌਰ ਤੇ ਕਾਂਗਰਸ ਦੇ ਪ੍ਰਧਾਨ ਰਹੇ ਨੇ ਜੀ, ਅਸੀਂ ਇਹਦਾ ਸਾਥ ਦਿੰਦੇ ਰਹੇ ਹਾਂ ਤੇ 9.5 ਸਾਲ ਜਿਹੜੇ ਇਹ ਮੁੱਖ ਮੰਤਰੀ ਰਹੇ ਨੇ। ਜੇ ਫੇਰ ਵੀ ਇਹਨਾਂ ਦਾ ਘਰ ਨੀ ਪੂਰਾ, ਅਜੇ ਫਿਰ ਇਹਦੀ ਕਾਂਗਰਸ ਨਾਲ ਦੀ ਗੰਦੀ ਤੇ ਬੰਦੀ ਪਾਰਟੀ ਕੋਈ ਨੀ ਹੈਗੀ ਜੀ, ਅੱਜ ਕਾਂਗਰਸ ਗੰਦੀ ਕਿੱਥੋਂ ਹੋ ਗਈ ਜੀ। ਇਸ ਕਰਕੇ ਕਹਿੰਦੇ ਇਹਨਾਂ ਨੂੰ ਅਸੀਂ ਗਦਾਰ ਦਾ ਲੱਕ ਬਦਲਨੇ, ਲਗਦਾਰ ਦਾ ਜੀ, ਇਹਨਾਂ ਗਦਾਰੀ ਕੀਤੀ ਹੈ। ਇਹਦੇ ਮੈਂ ਬਕਾਇਦਾ ਤੌਰ ਤੇ ਫੋਨ ਕੀਤਾ ਇਹਨਾਂ ਨੂੰ ਜੀ, ਮੈਂ ਤੁਹਾਨੂੰ ਮਿਲਣਾ ਚਾਹੁੰਦਾ, ਤੇ ਮੈਨੂੰ ਕਹਿੰਦੇ ਜੀ ਕਦੋਂ ਮਿਲਣਾ ਤੁਸੀਂ, ਕਹਿੰਦੇ ਜੀ ਮੈਂ ਸੁਬਹ ਤੋਂ ਮਿਲ ਜਾਣਾ ਆਪਣੇ ਦਿੱਲੀ ਜੀ, ਕੋਲ ਦਿੱਲੀ ਆ ਕੇ ਫਿਰ ਮਿਲ ਲਾਂਗੇ ਤੇ ਆਉਣ ਤੋਂ ਪਹਿਲਾਂ ਚੰਦ ਚਾੜ ਦਿੱਤਾ ਇਹਨਾਂ ਨੇ, ਹੁਣ ਮਿਲਣ ਦੀ ਸਾਨੂੰ ਲੋੜ ਹੀ ਨਹੀਂ ਹੈਗੀ। ਬਕਾਇਦਾ ਤੌਰ ਤੇ ਰਾਜਾ ਬਣੇ ਕਹਿੰਦੇ ਮੇਰੇ ਤੇ ਟਿੱਪਣੀ ਕੀਤੀ ਉਹਨੇ ਜੀ, ਉਹਨੇ ਵੀ ਕਿਹਾ ਜੋ ਕੀਤਾ ਵਾ ਇਹ ਕੈਪਟਨ ਨੇ ਵਧੀਆ ਨਹੀਂ ਕੀਤਾ। ਜਿਹੜੇ ਸਾਡੇ ਆਪਣੇ ਹੈਗੇ ਨੇ ਪ੍ਰਗਟ ਸਿੰਘ ਹੋਰੀ, ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਅੱਜ ਨੀ, ਇਹਨਾਂ ਨੂੰ ਬੜੀ ਪੁਰਾਣੀ BJP ਦੀ ਸਪੋਰਟ ਸੀ, ਪਹਿਲਾਂ ਹੀ ਪਤਾ ਸੀ, ਮੈਂ ਤੇ ਪਿਛਲੇ 1.5 ਸਾਲ ਤੋਂ ਰੌਲਾ ਪਾਉਂਦਾ ਰਿਹਾ ਸੀ ਭਾਈ ਬੰਦੇ ਬਣ ਜਾਓ ਜੀ, ਇਹ ਬੇੜਾ ਗਰਕ ਕਰ ਰਿਹਾ ਜੇ BJP ਦੇ ਕਹਿਣ ਦੇ ਉੱਤੇ ਸਭ ਕੁਛ ਆਪਣਾ, ਲੇਕਿਨ ਉਹ ਸਾਡੀ ਕੇ ਸੁਣੀ ਨੀ। ਜੇ ਅੱਜ ਉਹ ਛੱਡ ਕੇ ਚਲੇ ਗਏ ਪਾਰਟੀ ਬਣਾਉਣੀ ਹੈ ਤੇ ਬਣਾ ਲੈਣ, ਸਾਨੂੰ ਕੀ ਤਰ੍ਹਾਂ ਦੇਗਾ ਜੀ। ਰਾਵਤ ਸਾਹਿਬ ਨੇ ਇੰਨੀ ਗੱਲ ਕਹਿਤੀ ਵੀ ਜਿੰਨਾ ਮਾਣ ਸਤਿਕਾਰ ਬਕਾਇਦਾ ਤੌਰ ਤੇ ਉਹਨਾਂ ਨੂੰ ਦਿੱਤਾ ਗਿਆ ਸੀ ਕੈਪਟਨ ਸਾਹਿਬ ਨੂੰ, ਇੰਨਾ ਕੋਈ ਹੋਰ ਪਾਰਟੀ ਨਹੀਂ ਦੇ ਸਕਦੀ। ਅਕਾਲੀ ਦਲ ਬਾਦਲ ਦੇ ਸਪੋਕਸਮੈਨ ਨੇ ਜਿਹੜੇ ਹੈਗੇ ਆ ਅੰਮ੍ਰਿਤਸਰ ਸਿੰਘ ਵਿਲਟੋਆ, ਉਹਨੇ ਇੰਨੀ ਗੱਲ ਕਹਿਤੀ ਵੀ ਬਿਸ਼ਾ ਕਿ ਸੜਕੇ ਦੋ ਪਾਰਟੀਆਂ ਬੁਲਾ ਲਈ ਕੈਪਟਨ ਸਾਹਿਬ ਜੀ, ਜਿਹੜਾ ਆਲਣੇ ਚ ਵੋਟ ਡਿੱਗ ਚੁੱਕਾ ਉਹ ਮੁੜ ਕੇ ਆਲਣੇ ਚ ਨਹੀਂ ਪੈਣਾ। ਜਦੋਂ ਇਹਨਾਂ ਨੇ ਆਪਣੀ ਇੱਕ ਇੰਟਰਵਿਊ ਚ ਕਿਹਾ, ਇੰਗਲਿਸ਼ ਵਿੱਚ ਹੈਗੀ ਇੰਟਰਵਿਊ ਛੋਟੀ ਜਿਹੀ, ਉਹਦੇ ਵਿੱਚ ਕੀ ਕਹਿੰਦੇ ਜੀ, ਵੇਖੋ ਮੈਂ ਆਪਣੀ ਪਾਰਟੀ ਬਣਾ ਕੇ ਪਹਿਲਾਂ ਤੇ ਮਸਲਾ ਲਗਾਊਂਗਾ ਕਿਸਾਨਾਂ ਦਾ। ਉਹਨਾਂ ਤੇ ਇੱਕ ਗੱਲ ਕਹਿਤੀ ਵੀ ਉਮੀਦ ਹੈ ਵੀ ਅਸੀਂ ਦੀਵਾਲੀ ਤੋਂ ਪਹਿਲਾਂ ਮਸਾਲ ਕਰ ਲਾਂਗੇ। ਬੜੀ ਖੁਸ਼ੀ ਦੀ ਗੱਲ, ਦੀਵਾਲੀ ਤੋਂ ਪਹਿਲਾਂ ਕਰ ਲਓਗੇ ਤੇ ਜਿਹੜੇ ਕਿਸਾਨ ਆਪਣੇ ਘਰ ਕਾਲੀ ਦੀਵਾਲੀ ਨੂੰ ਚਿੱਟੀ ਦੀਵਾਲੀ ਬਣਾਉਣਗੇ। ਹੁਣ ਉਹ ਮਸਾ ਹੱਲ ਹੁੰਦਾ ਜਾਂ ਨਹੀਂ ਹੁੰਦਾ ਤੇ ਪਤਾ ਨੀ, ਲੇਕਿਨ ਉਹਨਾਂ ਨੇ ਕਹਿਤਾ ਜੀ ਵੇਖੋ ਮੇਰੇ ਕੋਲ ਵਿਕਲਪ ਇਹੀ ਆ ਵੀ ਜਿੰਨੇ ਟੁੱਟੇ ਭੱਜੇ ਅਕਾਲੀ ਦਲ ਜੀ, ਜਿਹਦੇ ਵਿੱਚ ਅਕਾਲੀ ਦਲ 1920 ਰਵਿੰਦਰ ਸਿੰਘ ਦਾ ਹੁੰਦਾ ਵਾ, ਸੰਯੁਕਤ ਅਕਾਲੀ ਦਲ ਢੀਂਡਸਾ ਤੇ ਬ੍ਰਹਮਪੁਰ ਦਾ ਆਉਂਦਾ ਵਾ ਜੀ, ਸੁੱਚਾ ਸਿੰਘ ਛੋਟੇਪੁਰ ਨੇ ਬੈਠੇ, ਜਿਹੜੇ ਏਦਾਂ ਘਰਾਂ ਚ ਬੈਠੇ, ਉਹਨਾਂ ਸਾਰਿਆਂ ਨੂੰ ਲਿਆ ਕੇ ਤੇ ਮੈਂ ਇੱਕ ਮੱਝ ਇਕੱਠਾ ਕਰੂੰਗਾ ਤੇ ਫਿਰ ਨਾਲ ਅਸੀਂ ਇਲੈਕਸ਼ਨ ਲਾਂਗੇ ਬਕਾਇਦਾ ਜੀ, ਤੇ BJP ਦੀ ਸਪੋਰਟ ਲਵਾਂਗੇ। ਅੱਛਾ ਜੀ, BJP ਦੀ ਸਪੋਰਟ ਲਵਾਂਗੇ, ਬਿਲਕੁਲ। ਉਹਦੇ ਉੱਤੇ ਰਿਐਕਟ ਕੀਤਾ ਇਮੀਡੀਏਟਲੀ ਫਿਰ ਬ੍ਰਹਮਪੁਰੇ ਨੇ, ਉਹਨੇ ਕਿਹਾ ਕਿਸਾਨਾਂ ਦਾ ਮਸਲਾ ਜਿੰਨਾ ਚਿਰ ਹੱਲ ਨੀ ਹੁੰਦਾ ਉਹਨਾਂ ਚਿਰ ਕੈਪਟਨ ਵੀ ਇਹ ਸੁਪਨਾ ਨਾ ਵੇਖੇ ਵੀ ਸਾਡਾ ਕਦੇ ਦੀ ਸਪੋਰਟ ਕਰੇਗਾ ਜੀ, ਤੇ BJP ਨੇ ਕਿਸੇ ਵੀ ਸੂਰਤ ਚ ਸਪੋਰਟ ਨੀ ਕਰ ਸਕਦੇ ਉਹਦੀ, ਅਸੀਂ ਪਹਿਲਾਂ ਕਿਸਾਨਾਂ ਦਾ ਮਸਲਾ ਹੱਲ ਕਰੋ। ਉੱਤੇ ਢੀਂਡਸਾ ਸਾਹਿਬ ਦਾ ਰਿਐਕਸ਼ਨ ਆ ਗਿਆ, ਉਹ ਕਹਿੰਦੇ ਵੀ ਸਾਡੇ ਕੋਲ ਇਹੋ ਜਿਹੀ ਕੋਈ ਪ੍ਰਪੋਜ਼ਲ ਨੀ ਕਿ ਅਸੀਂ ਕੈਪਟਨ ਦੀ ਸਪੋਰਟ ਕਰਾਂਗੇ ਜੀ, ਕਹੂਗਾ ਮੈਂ ਨੀ ਕਰਨਾ, ਇਹ ਪਾਰਟੀ ਦੀ ਸਾਡੀ ਐਗਜੈਕਟਿਵ ਬੈਠਦੀ ਆ, ਕੋਰ ਕਮੇਟੀ ਬੈਠਦੀ, ਉਹ ਫੈਸਲਾ ਲੈਂਦੀ ਆ ਜੀ, ਇੱਦਾਂ ਜਿਹੀ ਗੱਲ ਕਮਰੀਆਂ ਮਾਰਦਾ ਕੈਪਟਨ ਮਾਰੀ ਜਾਵੇ ਆਪਣੇ ਲੈਵਲ ਦੇ ਉੱਤੇ। ਇਸ ਕਰਕੇ ਕੈਪਟਨ ਸਾਹਿਬ ਦੇ ਉੱਤੇ ਬੜੇ ਸੰਗੀਨ ਇਲਜ਼ਾਮ ਲਾਏ ਉਹਨਾਂ ਨੇ, ਉਹਨਾਂ ਨੇ ਇਹ ਵੀ ਗੱਲ ਕਿਹਾ ਵੀ ਵੇਖੋ ਇਹਨਾਂ ਦੇ ਨਾਲ ਅਸੀਂ ਬਕਾਇਦਾ ਤੌਰ ਤੇ ਕਮੇਟੀਆਂ ਬਣੀਆਂ, ਅਸੀਂ ਕਿਹਾ ਜੀ ਸਿੱਟ ਬਣਾਈਆਂ ਤੇ ਸਿੱਟੇ ਕਾਰਵਾਈ ਕਰੋ ਜੀ। ਇਹ ਵੀ ਦੋਸ਼ ਲਾਇਆ ਵੀ ਜਿਹੜਾ ਇਹ ਵਾਈਟ ਪੇਪਰ ਲੈ ਕੇ ਆਉਣਾ ਚਾਹੁੰਦੇ ਸੀ ਵਿਧਾਨ ਸਭਾ ਦੇ ਵਿੱਚ, ਉਹਦੇ ਵਿੱਚੋਂ ਬਾਦਲਾਂ ਨੂੰ ਬਰੀ ਕਰਦੇ ਸੀ ਜੀ, ਕਹਿੰਦੇ ਫਿਰ ਮੈਂ ਉੱਥੇ ਅੜ ਗਿਆ ਵੀ ਇਹ ਵਾਈਟ ਪੇਪਰ ਜਾਰੀ ਨਹੀਂ ਹੋਏਗਾ। ਕਿਹੜੇ ਕਿਹੜੇ ਕੰਮ ਨੀ ਕੀਤੇ,
ਸਾਢੇ ਚਾਰ ਸਾਲ ਤੁਸੀਂ ਲੋਕਾਂ ਨੂੰ ਲੁੱਟਣ ਦਾ ਮੌਕਾ ਦਿੱਤਾ, ਗਰੀਬਾਂ ਨੂੰ ਕੁੱਟਣ ਦਾ ਮੌਕਾ ਦਿੱਤਾ, ਕੀਤਾ ਤੇ ਕੁਛ ਹੈ ਨੀ। ਹੁਣ ਜੇ ਤੁਸੀਂ ਸੱਤਾ ਤੋਂ ਬਾਹਰ ਹੋ ਗਏ ਤੇ ਤੁਸੀਂ ਕਹਿੰਦੇ ਕਾਂਗਰਸ ਵਾਲ ਦੀ ਮਾੜੀ ਪਾਰਟੀ ਕੋਈ ਨੀ ਹੈਗੀ। ਉਹੀ ਕਾਂਗਰਸ ਪਾਰਟੀ ਹੈ ਜਿਹਦੇ ਵਿੱਚ 23 ਸਾਲ ਤੁਸੀਂ ਰਹੇ ਹੋ, ਪ੍ਰਧਾਨ ਵੀ ਰਹੇ ਹੋ, ਮੁੱਖ ਮੰਤਰੀ ਵੀ ਰਹੇ ਹੋ। ਜੇ ਅੱਜ ਮਾੜੀ ਹੋ ਗਈ ਤਾਂ ਤੁਸੀਂ ਉਦੋਂ ਛੱਡ ਦਿੰਦੇ ਹੋ, ਕਿਉਂ ਬਣੇ ਸੀ? ਉਦੋਂ ਕਹਿੰਦੇ ਮੈਂ ਨੀ ਬਣਦਾ ਇਸ ਪਾਰਟੀ ਦਾ ਮੁੱਖ ਮੰਤਰੀ ਜੀ। ਇਸ ਕਰਕੇ ਆਉਣ ਵਾਲੇ ਦਿਨਾਂ ਚ ਵੇਖੋ ਹੁਣ ਕੀ ਬਣਦਾ ਕੀ ਨੀ ਬਣਦਾ ਜੀ। ਉਹ ਕਹਿੰਦੇ ਜੀ ਵੇਖੋ ਬਾਰਡਰ ਦੀ ਗੱਲ ਕਰਦੇ ਆ ਜੀ, ਬਾਰਡਰ ਤੇ ਕੈਪਟਨ ਸਾਹਿਬ ਜੀ ਦੇ, ਮੇਰਾ ਪਿੰਡ ਬਿਲਕੁਲ ਬਾਰਡਰ ਤੇ ਆ। ਆਪਣੇ ਕੈਪਟਨ ਸਾਹਿਬ ਨੇ, ਆਪਣੇ ਸੁਖੀ ਸਾਹਿਬ, ਸੁਖੀ ਸਾਹਿਬ ਕਹਿੰਦੇ ਮੇਰਾ ਪਿੰਡ ਬਿਲਕੁਲ ਬਾਰਡਰ ਤੇ ਆ ਤੇ ਕੈਪਟਨ ਸਾਹਿਬ ਬਾਰਡਰ ਤੇ ਨੀ ਰਹਿੰਦੇ, ਮੈਰੀਨਾ ਬਾਰਡਰ। ਬਾਰਡਰ ਦੇ ਉੱਤੇ ਜਦੋਂ ਰੈਡ ਅਲਰਟ ਹੁੰਦਾ ਸੀ ਆਪਣੇ ਘਰਾਂ ਚ ਵੜ ਜਾਂਦੇ ਚੁੱਪ ਕਰਕੇ। ਬਿਲਕੁਲ ਜੀ, ਬੱਤੀਆਂ ਸਮਾਨ ਬੜੇ ਵਾਰੀ ਬਣਾ ਲੈਂਦੇ ਆ ਜੀ, ਸਮਾਨ ਸਾਨੂੰ ਪਤਾ ਕਿੰਨੇ ਵਾਰੀ ਸਮਾਨ ਬਣਾਇਆ ਸਾਡਾ। ਬਿਲਕੁਲ ਬਿਲਕੁਲ, ਕਹਿੰਦੇ ਕਿ ਚੰਦੂ ਵਡਾਲਾ ਪਿੰਡ ਹੈਗਾ, ਚੰਦੂ ਵਡਾਲਾ ਪਿੰਡ ਦੇ ਵਿੱਚ ਜਿਹੜਾ ਦਰਿਆ ਜਾਂਦਾ ਉਹਦੇ ਵਿੱਚੋਂ ਜਾ ਕੇ ਸਪਰ ਬਣਾਉਣੇ ਸੀ ਬਕਾਇਦਾ, ਤੇ ਇਰੀਗੇਸ਼ਨ ਨਾਲ ਲੈ ਕੇ ਗਏ ਜੀ। ਉਹ ਸਾਡੀ ਜਿਹੜੀ ਤਾਰ ਲੱਗੀ, ਕਨਿਆਲੀ ਤਾਰ ਲੱਗੀ ਆ, ਉਹ ਉੱਤੋਂ ਅੱਗੇ ਠੀਕ ਆ। ਕਨਿਆਲੀ ਤਾਰ ਤੁਹਾਨੂੰ ਪਤਾ ਸੀ ਦਾਨੇ ਵਾਲੇ ਸਾਹਿਬ ਜਦੋਂ ਬਰਨਾਲਾ ਸਰਕਾਰ ਸੀ ਉਦੋਂ 50 ਮੀਟਰ ਤੇ ਲਾਉਣ ਤੇ ਮਤਾ ਪਾਸ ਹੋਇਆ ਸੀ। ਮੁੜ ਕੇ ਉਹਨਾਂ ਦੇ ਜਿਹੜੇ ਸੀ ਜਾਣ ਜਦੋਂ ਸਰਕਾਰ ਉਹ ਚਲੀ ਗਈ ਤੇ ਵੱਧ 500 ਮੀਟਰ ਦਾ ਹੋ ਗਿਆ। ਫਿਰ ਕਈ ਥਾਵਾਂ ਤੇ ਤਾਂ 3 ਕਿਲੋਮੀਟਰ ਤੱਕ ਵੀ ਪਈ ਹੈ ਜੀ, ਫਿਰੋਜ਼ਪੁਰ ਦੀ ਹੱਦ ਨਾਲ ਕੀ ਕਹਿੰਦੇ ਖੇਮਕਰਨ ਸੈਕਟਰ ਤੋਂ ਇੱਧਰ ਨੂੰ ਲੰਘਦੇ ਆ ਫਿਰ ਉਹ ਤਾਰ ਸਿੱਧੀ, ਕਿਉਂਕਿ ਤੁਹਾਨੂੰ ਪਤਾ ਕਿੱਥੇ ਪਾਕਿਸਤਾਨ ਨੂੰ ਅੰਦਰ ਵੜ ਜਾਂਦਾ ਫਿਰ ਬਾਹਰ ਆ ਜਾਂਦਾ, ਉੱਥੇ ਫਿਰ ਇਹਨਾਂ ਨੇ ਤਾਰ ਦਾ ਖਰਚਾ ਬਚਾਉਣ ਨੂੰ ਸਿੱਧੀ ਖਿੱਚਤੀ। ਕਈ ਥਾਵਾਂ ਤੇ 3-3 ਕਿਲੋਮੀਟਰ, ਕਈ ਪਿੰਡ ਤਾਂ ਵਿਚਾਰੇ ਇਹੋ ਜਿਹੇ ਸਤਲੁਜ ਤੋਂ ਪਰਾਂ ਪਏ, ਉਹ ਜੇ ਇੱਧਰ ਹੜ ਆ ਜਾਂਦਾ ਉੱਤੇ ਫਿਰ ਤਾਰਾਂ ਆ ਜਾਂਦੀਆਂ, ਨਾ ਉਹ ਇੱਧਰ ਦੇ ਨਾ ਉੱਧਰ ਦੇ, ਕਹਿੰਦਾ ਚੰਗਾ ਸਾਨੂੰ ਪਾਕਿਸਤਾਨ ਹੀ ਕੱਢ ਦਿਓ ਇਹਦੇ ਨਾਲੋਂ। ਬਿਲਕੁਲ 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 ਬਿਲਕੁਲ, ਉਹਨਾਂ ਨੇ ਇੱਥੋਂ ਤੱਕ ਕਿਹਾ ਵੀ ਚੰਦੂ ਵਡਾਲਾ ਪਿੰਡ ਦੇ ਵਿੱਚ ਜਾਣਾ ਸੀ ਤੇ ਬਕਾਇਦਾ ਤੌਰ ਤੇ ਮੈਂ ਕੈਬਨਿਟ ਮਿਨਿਸਟਰ, ਮੈਨੂੰ BSP ਕੋਲੋਂ ਪਰਮਿਸ਼ਨ ਲੈਣੀ ਪਈ ਪਹਿਲਾਂ ਜੀ, ਜਿਹੜਾ ਡਿਪਟੀ ਕਮਿਸ਼ਨਰ ਗੁਰਦਾਸਪੁਰ ਉਹਨੂੰ ਪਰਮਿਸ਼ਨ ਲੈਣੀ ਪਈ, ਇਰੀਗੇਸ਼ਨ ਦਾ ਸਟਾਫ ਜਾਣਾ ਸੀ ਉਹਨੂੰ ਪਰਮਿਸ਼ਨ ਲੈਣੀ ਪਈ। ਜਦੋਂ ਅਸੀਂ ਤਾਰ ਲੰਘੇ ਤੇ ਸਾਡੇ ਗਨਮੈਨ ਉੱਥੇ ਰੋਕ ਦਿੱਤੇ ਗਏ, ਸਾਡੇ ਮੋਬਾਈਲ ਉੱਥੇ ਰਖਾ ਲਏ ਗਏ, ਤੁਸੀਂ ਅੱਗੇ ਨੀ ਲੈ ਸਕਦੇ। ਜੇ ਇੰਨੀ ਸਖਤੀ ਬਾਰਡਰ ਤੇ ਹੈਗੀ ਆ ਤੇ ਫਿਰ ਇਹ ਕਿਹੜੇ ਪਾਸੋਂ ਡਰੋਨ ਦੇ ਕਿਹੜੇ ਪਾਸੋਂ ਜਿਹੜੀ ਸੀ ਸਮਾਨ ਆਉਂਦਾ ਦੱਸਣ ਸਹੀ ਹੈ? ਉਹਨਾਂ ਕਿਹਾ ਇਹ ਕੌਂਸੀ ਪ੍ਰੇਸੀ ਆ, ਇਸ ਕੌਂਸੀ ਪ੍ਰੇਸੀ ਦੇ ਵਿੱਚ ਕੈਪਟਨ ਵੀ ਸ਼ਾਮਲ ਆ। ਫਿਰ ਉਹਨਾਂ ਨੇ ਕੀ ਕਿਹਾ ਇਹਨਾਂ ਬਾਰੇ, ਉਹਨਾਂ ਕਿਹਾ ਜਦੋਂ ਛੱਪੜ ਮੱਝ ਚ ਵੜਦੇ, ਛੱਪੜ ਵੱਜਦੀ ਹੈ ਨਾ, ਛੱਪੜ ਮੱਝ ਵੱਜਦੀ ਵੜਦੀ ਜਦੋਂ ਜਦੋਂ ਬਾਹਰ ਨਿਕਲਦੀ ਉਹਦੀ ਪੂਛ ਤੇ ਗੋਹਾ ਲੱਗਾ ਹੁੰਦਾ, ਕਹਿੰਦਾ ਕਾਂਗਰਸ ਪਾਰਟੀ ਛੱਡੀ ਛੱਡੀ ਹੈ ਨਾ ਕੈਪਟਨ ਨੇ, ਮੱਥੇ ਤੇ ਗੋਹਾ ਲੱਗਾ ਪਿਆ ਸੀ। ਇੰਨੇ ਸੰਗੀਨ ਇਲਜ਼ਾਮ, ਇੰਨੀ ਸਖ਼ਤ ਭਾਸ਼ਾ ਜਿਹੜੀ ਵਰਤੀ ਹੈ ਸੁੱਖੀ ਦੇ ਨਾਵੇਂ ਦਾ, ਨਹੀਂ ਸੀ ਵਰਤਣੀ ਚਾਹੀਦੀ। ਫਿਰ ਵੀ ਇਕੱਠੇ ਖਾਧਾ ਪੀਤਾ ਤੁਸੀਂ, ਇਕੱਠੇ ਰਹੇ ਹੋ, ਨਹੀਂ ਸੀ ਵਰਤੀ, ਬਸ ਬੜੀ ਸਖ਼ਤ ਭਾਸ਼ਾ ਵਰਤੀ ਉਹਨਾਂ ਨੇ। ਨਾਲ ਬੈਠੇ ਸੰਦੀਪ ਸੰਧੂ ਜਿਹੜੇ ਉਹਨਾਂ ਦੇ ਸੱਜੇ ਕੱਠਣ ਬੜਾ ਦੇਰ ਸੱਜੇ ਸਿਫਾ ਸਲਾਹ ਕਰ ਰਹੇ ਆ ਜੀ, ਮੈਂ ਲਫਟਾਇਣ ਹੀ ਆਖਿਆ, ਬੜੇ ਤਕੜੇ ਸਿਫਾ ਸਲਾਹ ਰਹੇ ਉਹਨਾਂ ਦੇ, ਹਰ ਗੱਲ ਸੰਦੀਪ ਸੰਧੂ, ਹਰ ਗੱਲ ਸੰਦੀਪ ਸੰਧੂ। ਹੁਣ ਇਹ ਨੀ ਪਤਾ ਸੰਦੀਪ ਸੰਧੂ ਜਿਹੜੇ ਉਹ ਅੰਦਰੋਂ ਆਏ ਨੇ ਕਿਸੇ ਫਾਰਮੈਲਿਟੀ ਪੂਰੀ ਕਰਨ ਆਏ ਨੇ ਤੇ ਅਗਲਾ ਕੋਈ ਫਾਇਦਾ ਲੈਣ ਵਾਸਤੇ ਇੱਥੇ ਬੈਠੀ, ਨੀ ਪਤਾ ਕਿ ਉਹਨਾਂ ਇੱਕ ਲਵ ਬੜੀ ਵੱਡੀ ਚਰਚਾ ਛਿੜੀ ਹੋਈ ਹੈ ਜੀ ਉਸ ਚੀਜ਼ ਤੇ, ਇੱਕ ਲਵ ਜੀ ਨੀ ਬੋਲਿਆ ਉਹਨਾਂ ਨੇ। ਨਹੀਂ ਚਰਚਾ ਤੇ ਛਿੜਨੀ ਛਿੜਨੀ ਹੈ, ਚਰਚਾ ਤੇ ਸੰਭਾਵੇ ਦੇ ਬਿਆਨ ਤੇ ਵੀ ਛਿੜਨੀ ਚਾਹੀਦੀ, ਸ਼ੁਰੂ ਤੋਂ ਆਪਾਂ ਕਹਿ ਦਿੱਤਾ ਵੀ 4.5 ਸਾਲ ਤੁਸੀਂ ਕਿਉਂ ਨੀ ਬੋਲਦੇ ਬਈ, ਉਦੋਂ ਬੋਲਦੇ ਹੋ ਜਦੋਂ ਜਦੋਂ ਸਿੱਧੂ ਬੋਲਿਆ ਤੁਸੀਂ ਉਦੋਂ ਬੋਲਦੇ ਹੋ ਨਾਲ, ਪਿਆ ਗੱਲ ਤੋਂ ਰਹਿ ਜੀ, ਅਸੀਂ ਨਹੀਂ ਤੁਹਾਡੇ ਸਿਮਦੇ ਹੈਗੇ, ਤੁਹਾਡੀ ਕੋਈ ਗੱਲ ਬਣ ਜਾਂਦੀ, ਉਦੋਂ ਸਿੱਧੂ ਦੀ ਪਰਵਾਹ ਨੀ ਕੀਤੀ ਜਾਂਦਾ, ਜਾਣਦੇ ਕੀ ਫਰਕ ਪੈਂਦਾ ਉੱਥੇ। ਇਸ ਕਰਕੇ ਅੱਜ ਬੜੇ ਸੰਗੀਨ ਤੇ ਬੜੇ ਗੰਭੀਰ ਇਲਜ਼ਾਮ ਲਾਏ ਨੇ ਕੈਪਟਨ ਅਮਰਿੰਦਰ ਸਿੰਘ ਦੇ ਤੋਂ, ਜੇ ਗਦਾਰ ਕਰਨਾ ਬੜੀ ਵੱਡੀ ਗੱਲ ਆ। ਬਿਲਕੁਲ ਜੀ ਬਿਲਕੁਲ, ਆਉਣ ਵਾਲੇ ਜਿਹੜੇ ਦੇਖੋ ਕੈਪਟਨ ਸਾਹਿਬ ਇਹਨੂੰ ਰਿਐਕਟ ਕਿਵੇਂ ਕਰਦੇ ਤੇ ਕੀ ਜਵਾਬ ਦਿੰਦੇ ਇਹਦਾ। ਚਲੋ ਵੇਖਦੇ ਆ ਜੀ, ਉਹ ਤਾਂ ਆਪਦੀ ਪਾਰਟੀ ਬਣਾ ਰਹੇ ਨੇ, ਕੀ ਬਣਦੀ ਹੈ ਕੀ ਨਹੀਂ ਬਣਦੀ ਉਹ ਤੇ ਅੱਗੇ ਗੱਲ ਕਰਾਂਗੇ। ਪਾਰਟੀ ਤਾਂ ਬਣੀ ਹੈ ਜੀ ਆਲਰੇਡੀ ਉਹਨਾਂ ਦੀ, ਪਾਰਟੀ ਤੇ ਪੰਜਾਬ ਵਿਕਾਸ ਪਾਰਟੀ ਤਾਂ 2016 ਚ ਬਣਾ ਲਈ ਸੀ ਉਦੋਂ, ਸੁਰਜੀਤ ਦੀ ਕਰਨੀ ਬਾਹਰ ਹੀ ਕੱਢਣੀ ਹੈ। ਇੱਕ ਪ੍ਰੈਸ ਨੂੰ ਕਹਿਣਗੇ ਵੀ ਆਹ ਪਾਰਟੀ ਅਸੀਂ ਬਣਾਈ ਹੈ ਤੇ ਕੰਮ ਕਰਾਂਗੇ ਅਸੀਂ, ਲੇਕਿਨ ਜਿਹੜੀ ਉਹਨਾਂ ਦੀ ਏਜ ਆ, ਜਿਹੜਾ ਉਹਨਾਂ ਦਾ ਸਰੀਰ ਆ, ਇਹਦੇ ਚ ਕੋਈ ਸ਼ੱਕ ਵਾਲੀ ਗੱਲ ਨੀ
ਕੈਪਟਨ ਜੋੜ ਤੋਂ ਦਾ ਬਾਦਸ਼ਾਹ ਜ਼ਰੂਰ ਆ, ਲੇਕਿਨ ਉਹਨਾਂ ਦੀ ਏਜ, ਉਹਨਾਂ ਦੀ ਸਿਹਤ ਹਾਲ ਦੀ ਕਿਹੜੀ ਅੱਗ ਨਹੀਂ ਹੁੰਦੀ। ਜੇ ਕਿਤੇ ਅੱਜ ਤੋਂ 20 ਸਾਲ ਪਹਿਲਾਂ ਹੁੰਦਾ ਤੇ ਫਿਰ ਵਾਕਈ ਕੁਛ ਨਾ ਕੁਛ ਕਰਕੇ ਵਿਖਾਉਂਦੇ ਨੇ। ਜੀ ਬਿਲਕੁਲ ਬਿਲਕੁਲ ਬਿਲਕੁਲ। ਤੇ ਆਪਾਂ ਗੱਲ ਕਰੀਏ ਹੁਣ ਥੋੜੀ ਜੀ, ਜਿਹੜਾ ਬਾਈਬਲ ਗੋਲੀ ਕਾਂਡ ਤੇ ਬੈਂਸ ਸਾਹਿਬ ਨੇ ਬੜੇ ਸਵਾਲ ਚੁੱਕੇ ਨੇ, ਕਹਿੰਦੇ ਜੂ ਨਾਲੋਂ ਵੀ ਹੌਲੀ ਤੁਰ ਰਹੀ ਹੈ ਬਸ, ਕਹਿੰਦੇ ਚਿੰਬੜੀ ਬੈਠੀ ਹੈ। ਵੇਖੋ ਜੀ, ਰਾਜਵਿੰਦਰ ਸਿੰਘ ਬੈਂਸ ਜਿਹੜੇ ਪਹਿਲੀ ਵਾਰੀ ਉਸ ਕੇਸ ਪੇਸ਼ ਹੋਏ, ਜਿਹੜੇ ਵਿਰੋਧੀ ਧਿਰ ਦੇ ਵਕੀਲ ਸੀ ਉਹਨਾਂ ਨੇ ਆਪਣਾ ਇੱਕ ਇਤਰਾਜ਼ ਪ੍ਰਗਟ ਕੀਤਾ ਸੀ ਕਿ 129 ਨੰਬਰ ਜਿਹੜੀ ਹੈਗੀ ਹੈ ਐਫ ਆਈ ਆਰ, ਉਹਦੇ ਵਿੱਚ ਤੁਸੀਂ ਬਕਾਇਦਾ ਤੌਰ ਤੇ ਵਿਰੋਧੀ ਦੂਜੀ ਪਾਰਟੀ ਜਿਹੜੇ ਉਹ ਵਕੀਲ ਹੋ ਪਟੀਸ਼ਨ ਕਰਤਾ ਵਾ, ਇਸ ਕਰਕੇ ਤੁਸੀਂ ਪੇਸ਼ ਨਹੀਂ ਹੋ ਸਕਦੇ। ਕਹਿੰਦਾ ਕਿਉਂ ਨੀ ਪੇਸ਼ ਕਰਦਾ, ਜੱਜ ਨੂੰ ਦੱਸਤਾ ਜੇ ਇਤਰਾਜ਼ ਕਰੇ ਨਹੀਂ ਕਰਦੇ, ਪਰ ਜੱਜ ਨੇ ਕੋਈ ਇਤਰਾਜ਼ ਨਹੀਂ ਕੀਤਾ। ਅੱਜ 2 ਸਾਲ ਬਾਅਦ ਜੇ ਉਹਦੀ ਜਾਂਚ ਫਿਰ ਸ਼ੁਰੂ ਹੋਈ ਹੈ ਤੇ ਬੈਂਸ ਸਾਹਿਬ ਨੇ ਕਿਹਾ ਵੀ 42 ਤਰੀਕਾਂ ਪਈਆਂ ਨੇ ਜਿਹੜੇ ਚਾਰਜਸ਼ੀਟ ਪੇਸ਼ ਕੀਤੀ, 42 ਤਰੀਕਾਂ ਪੈਣ ਦੇ ਬਾਵਜੂਦ ਵੀ ਫੈਸਲਾ ਕਿਉਂ ਨੀ ਇਹਦਾ ਹੋਇਆ, ਕਿੱਥੇ ਰਹੇ ਸਾਡੇ ਸਰਕਾਰੀ ਵਕੀਲ, ਕਿੱਥੇ ਰਹੀ ਸਾਡੀ ਸਰਕਾਰ? ਗੱਲ ਤੇ ਫਿਰ ਉੱਥੇ ਹੁੰਦੀ ਵੀ ਕੈਪਟਨ ਸਾਹਿਬ ਰਾਜੀ ਨਹੀਂ ਸੀ ਫੈਸਲਾ ਕਰਕੇ, ਉਹ ਕਹਿੰਦੇ ਸੀ ਜੇ ਇਹਦਾ ਫੈਸਲਾ ਆ ਗਿਆ ਤੇ ਕਿਤੇ ਮੇਰੇ ਬੰਦੇ ਨੂੰ ਜਿੱਥੇ ਮੈਨੂੰ ਕਾਲ ਮਾੜੀ ਮੋਟੀ ਆਸ ਕਿਤੇ ਉਹਨੂੰ ਕੁਝ ਤੋੜਾ ਨਾ ਵੱਜੇ। ਹੁਣ ਉਹਨਾਂ ਨੇ ਕਿਹਾ ਹੁਣ ਜਾਂਚ ਸ਼ੁਰੂ ਹੋ ਗਈ ਆ, ਲਿਖੀ ਡਾਰਬੰਸ ਲਿਖੀ ਜੱਜ ਨੇ ਉਹਨਾਂ ਸ਼ੁਰੂ ਕਰ ਦਿੱਤੀ ਆ, ਲਿਖੀ ਪਾਤੀ ਆ। ਹੁਣ ਬੈਂਸ ਸਾਹਿਬ ਕਿੰਨੀ ਜਲਦੀ ਚ ਕੇਸ ਮੰਗਵਾਉਂਦੇ ਆ, ਕਿੰਨੀ ਜਲਦੀ ਚ ਆਪਣਾ ਪ੍ਰਭਾਵ ਪਾਉਂਦੇ ਆ, ਕਿੰਨੀ ਜਲਦੀ ਚ ਕੋਰਟ ਮੰਗਵਾਉਂਦੀ ਤੇ ਪਤਾ ਨੀ। ਲੇਕਿਨ ਚੰਨੀ ਸਾਹਿਬ ਨੇ ਕਹਿਤਾ ਵੀ ਜਿਹੜੀ ਸਿੱਧੂ ਸਾਹਿਬ ਨੇ ਬਿਨਾ 18 ਨਕਾਤੀ, ਫਿਰ 5 ਨਕਾਤੀ, ਫਿਰ 13 ਨਕਾਤੀ, ਭਾਵੇਂ ਜਿੰਨੀ ਮਰਜ਼ੀ ਨਕਾਤੀ ਹੋਵੇ, ਮੈਂ ਆਪਣੀ ਕਨਿਊਰ ਇਹ ਸਾਰੇ ਕੰਮ ਕਰਕੇ ਜਾਊਂਗਾ, ਸਾਰੇ ਕੰਮ ਕਰੂੰਗਾ, ਸਾਡੀਆਂ ਟੀਮਾਂ ਲੱਗੀਆਂ ਨੇ ਬਕਾਇਦਾ ਤੌਰ ਤੇ, ਸਾਰੇ ਜੋ ਵੀ ਸਾਡੇ ਜੋ ਤੁਹਾਨੂੰ ਕੰਮ ਮਿਲਿਆ ਮੈਂ ਪੂਰਾ ਕਰਾਂਗੇ ਅਸੀਂ ਜੀ। ਹੁਣ ਬੈਂਸ ਸਾਹਿਬ ਨੇ ਤੇ ਬੜਾ ਠੋਕ ਵਜਾ ਕੇ ਕਹਿਤਾ, ਸਟਾਈਮ ਲੈ ਦਿੱਤੀ ਵੀ 42 ਤਰੀਕਾਂ ਪੈਣੀਆਂ ਚਾਰਜਸ਼ੀਟ ਪੇਸ਼ ਹੋਣ ਤੋਂ ਬਾਅਦ ਕਾਰਵਾਈ ਕਰਨੀ, ਕਿੱਥੇ ਲਿਖਿਆ ਜੀ? ਤੇ ਬਾਈਬਲ ਕਲਾ ਕਾਂਡ ਦੀ ਮੂਲੀ ਕਾਂਡ ਨੀ ਆ, 2 ਬੰਦੇ ਮਰੇ ਨੇ, 2 ਕਤਲ ਹੋਏ ਨੇ ਇਹਦੇ ਵਿੱਚ, ਤੇ 2 ਬੰਦਿਆਂ ਨੂੰ ਕੁੱਟ ਕੁੱਟ ਕੇ ਹੱਡੀਆਂ ਤੋੜ ਤੇ ਆ ਤੁਸੀਂ, ਕਹਿਤਾ ਜੀ ਬੰਦੇ ਫੜ ਲੈ ਗਏ ਨੇ। ਬਿਲਕੁਲ ਜੀ, ਇਹੀ ਹਾਲ ਸੰਤ ਭਿੰਡਰਾਂ ਵਾਲੇ ਜਦੋਂ ਫੜਿਆ ਸੀ ਨਾ ਜੀ, ਆਪਣੇ ਲਾਲਾ ਜਗਤ ਰਹਿਣ ਦੇ ਕੇਸ ਦੇ ਵਿੱਚ ਲੁਧਿਆਣੇ ਐਫ ਆਈ ਦਰਜ ਕੀਤੀ ਸੀ ਇਹਨਾਂ ਨੇ ਜੀ, ਉਸ ਕੇਸ ਸੰਤ ਭਿੰਡਰਾਂ ਵਾਲਿਆਂ ਨੂੰ ਫੜਿਆ, ਉਦੋਂ ਜੋ ਫੜ ਲਾਏ ਤੇ ਉਹਨਾਂ ਨੇ ਕਹਿਤਾ ਜੀ ਮੇਰੀ ਇੱਕ ਸ਼ਰਤ ਆ ਵੀ ਮੈਨੂੰ ਅੰਮ੍ਰਿਤਧਾਰੀ ਜਿਹੜੇ ਸੀ ਮੁਲਾਜ਼ਮ ਲੈ ਕੇ ਜਾਣ ਅਧਿਕਾਰੀ, ਇੱਕ ਡੀ ਆਈ ਜੀ ਚਾਲ ਸੀ, ਇੱਕ ਐਸ ਐਸ ਪੀ ਇਕਬਾਲ ਸਿੰਘ ਲਾਲਪੁਰਾ ਸੀ, ਇੱਕ ਬੰਦਾ ਹੋ ਸੀ, 3 ਬੰਦੇ ਸੀ, 4 ਬੰਦੇ ਸੀ ਲੈ ਕੇ ਗਏ ਸੀ ਜੀ ਲੁਧਿਆਣੇ ਦੇ ਅਰੈਸਟ ਵਿੱਚ ਰੱਖਿਆ ਸੀ। ਤੇ ਜੇ ਸਤੰਬਰ ਮੇਖਲ 20 ਨੂੰ ਕੇ ਵਿੱਚ ਫੜਿਆ, ਸਤੰਬਰ ਦੇ ਵਿੱਚ 16 ਅਕਤੂਬਰ ਦੇ ਕਰਦਾ ਜੀ ਕਿਹਨੇ ਫੜਾ ਕਰਤਾ ਸੀ ਮੁੜਕੇ, ਤੇ ਉਹਦੇ ਵਿੱਚ ਜਦੋਂ ਫੜੇ ਗਏ ਸੀ 12 ਬੰਦੇ ਮਰੇ ਸੀ ਉਹਦੇ ਵਿੱਚ, ਇੱਥੇ ਵੀ 2 ਬੰਦੇ ਤੁਸੀਂ ਮਾਰ ਦਿੱਤੇ ਤੇ 2 ਦੀ ਕੁੱਟ ਕੁੱਟ ਕੇ ਜਿੰਦੀ ਖਰਾਬ ਕਰਤੀ, ਤੁਸੀਂ ਕਹਿਤਾ ਜੀ ਬੰਦੇ ਫੜ ਲਿਆ, ਮੁੜਕੇ ਤੁਹਾਨੂੰ ਦਬਾ ਥੱਲੇ ਛੱਡਣੇ ਪਏ ਬੰਦੇ ਵੀ ਨਹੀਂ ਇਹ ਨਿਰਦੋਸ਼ ਨੇ। ਇਸ ਕਰਕੇ ਬੈਂਸ ਸਾਹਿਬ ਨੂੰ ਚਾਹੀਦਾ ਵੀ ਇਹਦੇ ਝੁੰਡੇ ਥੋੜਾ ਜਿਹਾ ਮੁਸ਼ਤੈਦੀ ਦਾ, ਜਿਹੜੀ ਅਦਾਲਤ ਨੂੰ ਕਹਿ ਵੀ ਜਿਹੜੀ ਮਿਲੀ ਜਾਂਦੀ ਆ ਫਾਸਟ ਟਰੈਕ ਲਾ ਕੇ ਇਹਨੂੰ ਬੜੀ ਜਲਦੀ ਕਿਵੇਂ ਮਿਲੇ ਜਾਵੇ। ਸੋ ਪ੍ਰੋਗਰਾਮ ਚੱਲ ਰਿਹਾ ਜੀ ਸ਼ਮਾਦਾਨ, ਅਤੇ ਮੇਰੇ ਨਾਲ ਸਰਦਾਰ ਜਸਵੀਰ ਸਿੰਘ ਪੱਟੀਹੁਰੀ ਜੁੜੇ ਨੇ, ਕਿ ਜਿਹੜੇ ਵੀਰ ਸਾਡੇ ਨਾਲ ਇਸ ਵਕਤ ਜੁੜੇ ਹੈ ਫੇਸਬੁੱਕ ਅਤੇ ਯੂਟਿਊਬ ਚੈਨਲ ਦੇ ਉੱਤੇ, ਉਹਨਾਂ ਨੂੰ ਗੁਜ਼ਾਰਿਸ਼ ਹੈ ਜੀ, ਇੱਕ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਦਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ, ਤੁਹਾਡੀ ਫੀਡਬੈਕ ਦੀ ਸਾਨੂੰ ਹਮੇਸ਼ਾ ਜ਼ਰੂਰਤ ਹੈ। ਹੁਣ ਗੱਲ ਕਰਨਗੇ ਜੀ ਸੁਖਪਾਲ ਸਿੰਘ ਖਹਿਰਾ ਦੇ ਅਸਤੀਫੇ ਦੀ, ਰੁੜਦਾ ਖੁੜਦਾ ਪੁੜਦਾ, ਹੁਣ ਪੈਨਸ਼ਨ ਪੱਕੀ ਹੋਣ ਤੋਂ ਬਾਅਦ ਅਸਤੀਫਾ ਪ੍ਰਵਾਨ ਹੋ ਗਿਆ ਜੀ। ਬਿਲਕੁਲ ਜੀ ਬਿਲਕੁਲ, ਇਹ ਤੇ ਸ਼ੁਕਰ ਕਰੋ ਅਸਤੀਫਾ ਪ੍ਰਵਾਨ ਹੋ ਗਿਆ। ਯੂਪੀ ਦੇ ਇੱਕ ਸਪੀਕਰ ਨੇ 5 ਸਾਲ ਹੀ ਅਸਤੀਫਾ ਪ੍ਰਵਾਨ ਨਹੀਂ ਕੀਤਾ, ਅਗਲੇ ਦਾ 5 ਸਾਲ ਹੀ ਕਿਹਾ ਤੇ ਇਲੈਕਸ਼ਨ ਮੈਂ ਆ ਗਈ ਤਾਂ ਵੀ ਨਹੀਂ ਪ੍ਰਵਾਨ ਕੀਤਾ ਉਹਨੇ। ਇਹ ਤੇ ਕਦੀ ਕਹਿੰਦੇ ਸੀ ਮੈਨੂੰ ਕੰਮ, ਕਦੀ ਕਹਿੰਦੇ ਸੋਨੂੰ ਕੰਮ, ਤੋਂ ਜੇ ਸੁਖਪਾਲ ਸਿੰਘ ਖਹਿਰਾ ਨੇ ਵੇਖਿਆ ਵੀ ਭਾਈ ਵੇਖੋ ਹੁਣ ਤੇ ਇਲੈਕਸ਼ਨ ਹੋਣੀ ਨੀ ਜੀ, 4 ਮਹੀਨੇ ਇਲੈਕਸ਼ਨ ਰਹਿ ਗਿਆ, 6 ਮਹੀਨੇ ਤੋਂ ਪਹਿਲਾਂ ਇਲੈਕਸ਼ਨ ਨਹੀਂ ਹੋ ਸਕਦੀ, ਜਿਵੇਂ ਮੈਂ ਚੱਲਾਂ ਤੇ ਕਹਿੰਦੇ ਕੋਈ ਗੱਲ ਨੀ। ਤੁਹਾਡੀ ਗੱਲ ਸੀ ਕਿ ਪੈਨਸ਼ਨ ਵੀ ਪੱਕੀ ਕਰ ਲਈ ਆ, ਉਹ ਅਸਤੀਫਾ ਵੀ ਦੇ ਦਿੱਤਾ ਵਾ, ਉਹ ਪ੍ਰਵਾਨ ਵੀ ਹੋ ਗਿਆ, ਸਭ ਕੁਛ ਹੋ ਗਿਆ, ਪਰ ਲੇਟ ਹੋਇਆ। ਕਦੀ ਸਪੀਕਰ ਸਾਹਿਬ ਕੋਲ ਟਾਈਮ ਨੀ, ਕਦੀ ਖਹਿਰਾ ਸਾਹਿਬ ਕੋਲ ਟਾਈਮ ਨੀ, ਕਦੀ ਆਪਣੀ ਤਰੀਕ ਲੈ ਲਈ, ਚੱਲਦਾ ਰਿਹਾ ਕੰਮ ਇਹਨਾਂ ਦਾ। ਹਾਂ ਬਿਲਕੁਲ ਜੀ ਬਿਲਕੁਲ, ਲੇਕਿਨ ਉਹਨਾਂ ਦਾ ਅਸਤੀਫਾ ਪ੍ਰਵਾਨ ਹੋਣ ਨਾਲ ਕੋਈ ਫਰਕ ਨੀ ਪੈਣ ਲੱਗਾ,
ਲੇਕਿਨ ਉਹ ਕਾਂਗਰਸ ਵਿੱਚ ਹੈਗੇ ਨੇ ਤੇ ਕਾਂਗਰਸ ਵਿੱਚ ਕਹਿੰਦੇ ਹੁਣ ਮੈਂ ਇਲੈਕਸ਼ਨ ਲੜੂੰਗਾ ਜੇ ਟਿਕਟ ਮਿਲ ਗਈ ਤੇ ਬਿਲਕੁਲ ਮਿਲੀ ਜਾਣੀ ਹੈ ਕਿਸੇ ਤਰੀਕੇ ਨਾਲ ਉਹਦੀ ਤਾਂ ਕੋਈ ਪ੍ਰੋਬਲਮ ਨੀ ਹੈਗੀ ਤੁਹਾਡੀ ਯਾਰੀ ਤੁਸੀਂ ਚਾਰ ਪੰਜ ਮੁੰਡੇ ਮੰਡੇ ਇਕੱਠੇ ਆਏ ਆ ਜਿਹੜੇ ਹੈਗੇ ਸਾਨੂੰ ਪਤਾ ਵਾ ਤੇ ਉਹ ਇਲੈਕਸ਼ਨ ਲੜਦੇ ਨੇ ਤੇ ਫਿਰ ਅੱਗੇ ਬੀਬੀ ਜਗੀਰ ਕੌਰ ਕਿਵੇਂ ਇਹਦਾ ਜਵਾਬ ਦਿੰਦੀ ਆ ਸਮਾਂ ਦੱਸੂਗਾ ਬੀਬੀ ਜਗੀਰ ਕੌਰ ਤੋਂ ਬਿਨਾਂ ਤਾਂ ਗੁਰਜੀਤ ਸਿੰਘ ਹੀ ਰਾਣਾ ਗੁਰਜੀਤ ਹੀ ਉਹ ਵੀ ਬਾਹਾਂ ਚੜਾਈ ਫਿਰਦੇ ਨੇ ਸੁਖਪਾਲ ਸਿੰਘ ਖਹਿਰਾ ਉਹਨਾਂ ਦੀ ਮਦਦ ਕਰ ਦੇਣਗੇ ਜਾ ਕੇ ਜਾਂ ਉਹ ਇਹਨਾਂ ਦੀ ਕਰ ਦੇਣਗੇ ਤਾਂ ਹੋ ਨੀ ਸਕਦਾ ਦੇਖੋ ਦੇਖੋ ਜਿਹੜੀ ਸਾਡੀ ਸਿਆਸਤ ਆ ਨਾ ਜੀ ਸਿਆਸੀ ਲੋਕਾਂ ਦਾ ਕੋਈ ਪੀਣ ਮਜ਼ਬ ਨਹੀਂ ਨਾ ਤੁਹਾਡੇ ਸਾਹਮਣੇ ਆ ਵੀ ਜਦੋਂ ਗਾਲ ਕੱਢੀ ਸੀ ਆਪਣੇ ਨੂੰ ਰਾਣੇ ਨੂੰ ਜੀਠੀਏ ਨੇ ਤੇ ਬਾਹਰ ਅੱਗੇ ਜਥੇ ਪਾਉਂਦੇ ਸੀ ਦੋਵੇਂ ਆਪਸ ਇੱਕ ਦੇ ਦੱਸੋ ਸਾਡਾ ਰਾਜੀਨਾਮਾ ਹੋ ਗਿਆ ਜੀ ਅਸੀਂ ਸਿਆਸਤ ਵੀ ਛੱਡ ਦਿਓ ਤੁਸੀਂ ਇਹਨਾਂ ਨੂੰ ਕੀ ਕਰਨਾ ਕੀ ਨਹੀਂ ਕਰਨਾ ਨਹੀਂ ਪਤਾ ਕੱਲ ਨੂੰ ਕੋਈ ਵੱਡਾ ਉੱਪਰੋਂ ਪੈ ਗਿਆ ਵਿੱਚ ਪੈ ਗਿਆ ਤੇ ਰਾਣੇ ਨੇ ਕਿਹਾ ਚਲੋ ਠੀਕ ਹੈ ਜੀ ਰਾਣਾ ਇਹੋ ਜਿਹੀ ਜਿੱਦ ਕਰਨ ਵਾਲਾ ਬੰਦਾ ਨਹੀਂ ਹੈਗਾ ਅੱਖ ਲਗਾਉਣ ਵਾਲਾ ਬੰਦਾ ਕੋਈ ਨਹੀਂ ਬੰਦਾ ਵੈਸੇ ਤਾਂ ਬਿਜ਼ਨਸਮੈਨ ਆ ਜੀ ਪੂਰਾ ਸਿਆਣਾ ਬੰਦਾ ਸਿਆਣਾ ਬੰਦਾ ਸਿਆਣਾ ਬੰਦਾ ਇਸ ਕਰਕੇ ਸੁਖਪਾਲ ਸਿੰਘ ਖਹਿਰਾ ਦੇ ਬਰਾਬਰ ਜਿਹੜਾ ਬੰਦਾ ਪਹਿਲਾਂ ਕਾਂਗਰਸ ਵਾਲੇ ਪਾਸੇ ਸੀਗਾ ਤੇ ਖਹਿਰਾ ਆਮ ਆਦਮੀ ਪਾਰਟੀ ਸੀਗਾ ਉਲਟ ਹੋ ਗਿਆ ਉਹ ਰਣਜੀਤ ਜਿਹੜਾ ਹੁਣ ਆਮ ਆਦਮੀ ਪਾਰਟੀ ਚਲਾ ਗਿਆ ਅੱਛਾ ਜੀ ਹੁਣ ਉੱਥੋਂ ਇਹ ਕਾਂਗਰਸ ਲੜੂਗਾ ਪਿਛਲੇ ਵਾਰੀ ਆਮ ਆਦਮੀ ਪਾਰਟੀ ਲੜੀ ਸੀ ਤੇ ਉਹਨੇ ਕਾਂਗਰਸ ਲੜੀ ਸੀ ਐਤਕੀ ਇਹ ਕਾਂਗਰਸ ਲੜੂਗਾ ਤੇ ਉਹ ਆਮ ਆਦਮੀ ਪਾਰਟੀ ਲੜੂਗਾ ਬੀਬੀ ਜਗੀਰ ਕੌਰ ਨੇ ਇਲੈਕਸ਼ਨ ਲੜਨੀ ਲੈਣੀ ਉਹ ਚਾਹੁੰਦੀ ਹੈ ਵੀ ਮੇਰਾ ਜਵਾਈ ਲੜੇ ਲੇਕਿਨ ਸਰਦਾਰ ਸੁਖਬੀਰ ਸਿੰਘ ਬਾਦਲ ਚਾਹੁੰਦੇ ਵੀ ਬੀਬੀ ਇਲੈਕਸ਼ਨ ਲਈ ਚੰਗੀ ਗੱਲ ਇਹੋ ਜਵਾਬ ਸਿੰਘ ਖੈਰ ਦੇ ਸਕਦੀ ਵੱਡੀ ਕੋਈ ਦੇ ਸਕਦਾ ਪਿਛਲੀ ਬਹੁਤਾ ਫਰਕ ਨੀ ਸੀਗਾ ਤਿੰਨ ਚਾਰ ਜਾਂ ਚਾਰ ਦਾ ਫਰਕ ਸੀ ਬਹੁਤੀ ਫਰਕ ਨੀ ਸੀ ਪਿਛਲੀ ਵਾਰੀ ਹੈਗਾ ਖੈਰ ਜੀ ਤੇ ਦੇਖੋ ਇਹ ਤਾਂ ਹੋਈ ਗੱਲ ਸੁਖਪਾਲ ਸਿੰਘ ਖਹਿਰਾ ਹੋਰਾਂ ਦੀ ਠੀਕ ਹੈ ਨਾ ਜੀ ਤੇ ਹੁਣ ਪ੍ਰਿੰਕਾ ਗਾਂਧੀ ਨੇ ਆਪਣਾ ਉੱਥੇ ਇੱਕ ਹੋਰ ਪੱਤਾ ਕੱਢ ਮਾਰਿਆ ਯੂਪੀ ਦੇ ਵਿੱਚ ਕੀ ਕੱਢ ਮਾਰਿਆ ਦੂਜਿਆਂ ਨੂੰ ਜਿਹੜਾ ਫਿਕਰ ਪੈ ਗਿਆ ਦੇਖੋ ਜਿਹੜੀ ਪ੍ਰਿੰਕਾ ਗਾਂਧੀ ਹੈ ਨਾ ਉਹ ਇਸ ਵੇਲੇ ਹਮਲਾਵਰ ਹੋ ਕੇ ਜਿਹੜੀ ਉਹ ਰਾਜਨੀਤੀ ਚਲਾਈ ਉਹਨੇ ਆਪਣੀ ਜਿਹੜੀ ਆ ਉਹ ਕੰਪੇਨ ਦੀ ਕੰਮ ਵੀ ਇਸੇ ਤਰ੍ਹਾਂ ਸੂਤਰ ਆਉਂਦਾ ਜੇ ਸੂਤਰ ਕਰਨਾ ਹੋਵੇ ਤੇ ਅੱਜ ਦੀ ਡੇਟ ਦੇ ਵਿੱਚ ਉਹਨਾਂ ਦੇ 75 ਜ਼ਿਲ੍ਹਿਆਂ ਦੇ ਜ਼ਿਲ੍ਹਾ ਪ੍ਰਧਾਨ ਨਹੀਂ ਹੈਗੇ ਜੇ ਜ਼ਿਲ੍ਹਾ ਪ੍ਰਧਾਨ ਨਹੀਂ ਹੈਗੇ ਤੇ ਜੰਗ ਲੜੀ ਜਾਂਦੀ ਹੈ ਫੌਜ ਦੇ ਸਿੱਟੇ ਜੇ ਫੌਜ ਨਹੀਂ ਹੈਗੀ ਤੇ ਜੰਗ ਜਨਰਲ ਦੇ ਲੱਗ ਜਾਊਗਾ ਲੇਕਿਨ ਜਿਸ ਤਰੀਕੇ ਨਾਲ ਪਿਛਲੇ ਸਮੇਂ ਦੇ ਉੱਤੇ ਜਿਹੜੀ ਪ੍ਰਿੰਕਾ ਜੰਗ ਲੜ ਰਹੀ ਹੈ ਮੁਜ਼ੱਫਰਨਗਰ ਚ ਰੈਲੀ ਕੀਤੀ ਹੈ ਇੱਕ ਰੈਲੀ ਉਹਨੇ ਹੋਰ ਕੀਤੀ ਹੈ ਨਸੀਬਪੁਰ ਦੇ ਜਿਹੜਾ ਜੋ ਕੁਛ ਉਹਨੇ ਕੀਤਾ ਵਾ ਉਹਦੇ ਤੋਂ ਬਾਅਦ ਉਹਨੇ ਜਿਹੜਾ ਇੱਕ ਨਵਾਂ ਪੱਤਾ ਖੇਡਿਆ ਉਹਨੇ ਕਿਹਾ ਵੀ 403 ਸੀਟਾਂ ਜਿਹੜੀਆਂ ਯੂਪੀ ਵਿਧਾਨ ਸਭਾ ਦੀ ਹੈਗੀਆਂ ਤੇ ਇਹਦੇ ਵਿੱਚ ਅਸੀਂ 40% ਜਿਹੜੀਆਂ ਵਾ ਉਹ ਮਹਿਲਾਵਾਂ ਨੂੰ ਦੇਵਾਂਗੇ ਔਰਤਾਂ ਨੂੰ ਦੇਵਾਂਗੇ ਉਹ 160 ਚੀਜ਼ਾਂ ਬਣਾਉਣੀਆਂ ਵਾ ਹੁਣ ਪ੍ਰਿੰਕਾ ਗਾਂਧੀ ਇਹ ਲਿਖੂਗੀ ਵੀ 160 ਔਰਤਾਂ ਕਿੱਥੋਂ ਲੈ ਕੇ ਅੱਜ ਦੀ ਡੇਟ ਦੇ ਵਿੱਚ ਸਿਰਫ 38 ਔਰਤਾਂ ਨੇ ਯੂਪੀ ਵਿਧਾਨ ਸਭਾ ਦੇ ਨੇ ਜਿਹਦੇ ਵਿੱਚੋਂ 31 ਸਿਰਫ ਬੀਜੇਪੀ ਦੀਆਂ ਨੇ ਉਹ 160 ਇਹ ਔਰਤਾਂ ਪੈਦਾ ਕਰਨੀ ਉੱਥੇ ਮੁਸ਼ਕਿਲ ਆ ਕਿ ਗਰੀਬੀ ਬੜੀ ਆ ਉੱਥੇ ਲੋਕ ਜਿਹੜੇ ਕੋਈ ਅਮੀਰ ਹੈ ਬਹੁਤ ਅਮੀਰ ਜੇ ਕੋਈ ਗਰੀਬ ਬਹੁਤ ਅਮੀਰ ਹੈ ਤੇ ਫਿਰ ਢਾਂਚਾ ਨਾ ਹੋਣਾ ਤੇ 160 ਔਰਤਾਂ ਲੱਭਣੀ ਬੜੀ ਮੁਸ਼ਕਿਲ ਗੱਲ ਲੇਕਿਨ ਪ੍ਰਿੰਕਾ ਨੂੰ ਪਿਛਲੇ ਸਮੇਂ ਤੋਂ ਕਾਫੀ ਹੁੰਗਾਰਾ ਮਿਲ ਰਿਹਾ ਜਦੋਂ ਉਹ ਉਹਦੇ 144 ਦੇ ਤਹਿਤ ਗ੍ਰਿਫਤਾਰ ਕਰਕੇ ਉਹਨੂੰ ਰੱਖਿਆ ਗਿਆ ਸੀਤਾਪੁਰ ਇੱਕ ਗੈਸਟ ਹਾਊਸ ਦੇ ਵਿੱਚ ਜਿਹੜੇ ਝਾੜੂ ਮਾਰਦਾ ਵਿਖਾਇਆ ਗਿਆ ਤੇ ਜੋਗੀ ਸਾਹਿਬ ਨੇ ਕਹਿ ਦਿੱਤਾ ਜੀ ਇਹਨੂੰ ਝਾੜੂ ਮੁਗ ਝਾੜੀ ਛੱਡਿਆ ਸੀ ਬਾਕੀ ਛੱਡਿਆ ਕੁਛ ਨਹੀਂ ਤੇ ਜਦੋਂ ਉਹਨੇ ਬਿਆਨ ਦਿੱਤਾ ਜੀ ਵੇਖੋ ਜੋਗੀ ਨੇ ਦਲਿਤਾਂ ਦੀ ਬੇਇੱਜ਼ਤੀ ਕੀਤੀ ਹੈ ਤੇ ਮੈਂ ਕੱਲ ਇੰਦਰਾ ਕਲੋਨੀ ਜਿਹੜੀ ਹੈਗੀ ਲਖਨਊ ਦੇ ਵਿੱਚ ਉੱਥੇ ਜਾ ਕੇ ਸਫਾਈ ਕਰੂੰਗੀ ਉਹਨੇ ਕੀਤੀ ਉਹਦਾ ਕਾਫੀ ਹੱਦ ਤੱਕ ਪ੍ਰਿੰਕਾ ਨੂੰ ਫਾਇਦਾ ਆ ਕਾਫੀ ਜਿਹੜੀ ਚਰਚਾ ਹੋ ਗਈ ਪ੍ਰਿੰਕਾ ਦੇ ਹੱਕ ਚਾਹੀਏ ਜੀ ਹੁਣ ਪ੍ਰਿੰਕਾ ਨੇ 160 ਦਾ ਜੇ ਰੌਲਾ ਪਾ ਦਿੱਤਾ 160 ਦਿਓ ਸੀਟਾਂ ਦੇਵਾਂਗੇ ਤੇ ਬਾਕੀ ਪਾਰਟੀ ਹੁਣ ਕੀ ਕਰਨਗੇ ਬਾਕੀ ਪਾਰਟੀ ਸਪੈਕਟਰਮ ਤੇ ਚੱਲਣਗੀਆਂ ਨਾ ਜਿਹੜੀ ਗੱਲ ਬਣੀ ਹੈ ਨਾ ਉਹਨੇ ਇਹ ਵੀ ਕਹਿ ਦਿੱਤੀ ਵੀ ਮੇਰੀ ਆਪਣੀ ਖਾਸ ਸੀਗੀ ਵੀ ਤੁਹਾਨੂੰ 50% ਦੇਵਾਂ ਲੇਕਿਨ ਕੋਈ ਮਜਬੂਰੀ ਸੀ ਮੇਰੀ ਤੁਹਾਨੂੰ ਪਤਾ ਹੋਏਗਾ ਵੀ ਅੱਜ ਸਰਪੰਚੀ ਦੇ ਵਿੱਚ ਲੈ ਲਓ ਜਾਂ ਆਪਣੇ ਕਾਰਪੋਰੇਸ਼ਨ ਦੇ ਵਿੱਚ ਲੈ ਲਓ 50% ਕੋਟਾ ਔਰਤਾਂ ਦਾ ਹੈਗਾ ਹੈਗਾ ਜੀ ਹੈਗਾ ਲੇਕਿਨ ਵਿਧਾਨ ਸਭਾ ਤੇ ਲੋਕ ਸਭਾ ਚ ਨਹੀਂ ਕੋਟਾ ਹੈਗਾ
1996 ਦੇ ਵਿੱਚ ਬਕਾਇਦਾ ਤੌਰ ਤੇ ਦੇਵਗੌੜਾ ਦੀ ਸਰਕਾਰ ਦੇ ਵਿੱਚ ਆਇਆ ਸੀ ਕਿ ਬੀਬੀਆਂ ਨੂੰ ਜਿਹੜਾ ਸੀ ਉਹ 33% ਕੋਟਾ ਦਿੱਤਾ ਜਾਵੇ ਜੀ। ਉਹ ਬਿੱਲ ਪਾਸ ਨਹੀਂ ਹੋਇਆ। ਮੁੜ ਕੇ ਇਹ 2010 ਦੇ ਵਿੱਚ ਆਇਆ ਤੇ 2010 ਦੇ ਵਿੱਚ ਰਾਜ ਸਭਾ ਨੇ ਪਾਸ ਕੀਤਾ, ਲੋਕ ਸਭਾ ਤੋਂ ਪਾਸ ਨਹੀਂ ਹੋ ਸਕਿਆ। ਨਹੀਂ ਤੇ 33% ਅੱਜ ਤੱਕ ਲੋਕ ਸਭਾ ਤੇ ਵਿਧਾਨ ਸਭਾ ਦੇ ਬੀਬੀਆਂ ਨੂੰ ਰਿਜ਼ਰਵੇਸ਼ਨ ਨਹੀਂ ਮਿਲੀ ਅੱਜ ਤੱਕ ਜੀ। ਤੇ ਬੀਬੀ ਪ੍ਰਿੰਕਾ ਗਾਂਧੀ ਨੇ ਆਪਣੀ ਪਾਰਟੀ ਵੱਲੋਂ ਕਹਿਤਾ ਵੀ 40% ਦੀਆਂ ਔਰਤਾਂ ਇਹਨਾਂ ਨੂੰ ਉੱਥੇ ਜਿਹੜੀਆਂ ਸੀਟਾਂ ਦੇਣਗੇ ਤੇ ਜਿਹੜੀਆਂ ਉੱਥੋਂ ਦੀਆਂ ਔਰਤਾਂ ਕੁੱਝ ਵੱਖਰੀ ਕਿਸਮ ਦੀਆਂ। ਤੁਹਾਨੂੰ ਪਤਾ ਹੋਏਗਾ ਪਿਛਲੀਆਂ ਚੋਣਾਂ ਦੇ ਵਿੱਚ ਜਦੋਂ 2009 ਦੇ 3 ਲੱਖ ਦਾ ਮਾਮਲਾ ਸੀ ਨਾ, ਜਿਹੜਾ ਔਰਤਾਂ ਦੇ ਮੁਸਲਮਾਨ ਔਰਤਾਂ ਦੇ ਹੱਕ ਸੀ। ਹਾਂਜੀ ਹਾਂਜੀ ਹਾਂਜੀ। ਉਦੋਂ ਮੁਸਲਮਾਨ ਔਰਤਾਂ ਨੇ ਮੋਦੀ ਨੂੰ ਵੋਟਾਂ ਪਾਈਆਂ ਵੀ ਸਾਡੇ ਹੱਕ 'ਚ ਫੈਸਲਾ ਕੀਤਾ। ਬਿਲਕੁਲ ਥਰੂ ਹੋਈ। ਤੇ ਲਖੀਮਪੁਰ ਕਾਂਡ ਦੀ ਜਾਂਚ ਨਾ ਪੇਸ਼ ਕਰਨ ਤੇ ਜੀ ਸੁਪਰੀਮ ਕੋਰਟ ਦੇ ਕਹਿੰਦੇ ਸਖਤ ਰੁੱਖ ਅਪਣਾਇਆ ਜੀ। ਦੇਖੋ ਸੁਪਰੀਮ ਕੋਰਟ ਦੇ ਜੱਜ ਨੇ ਇੰਨੀ ਗੱਲ ਕਹੀ ਵੀ ਭਾਈ ਤੁਹਾਡੇ ਕੋਲ ਟਾਈਮ ਨਹੀਂ ਹੈਗਾ ਤੇ ਤੁਹਾਨੂੰ ਅਸੀਂ 20 ਮਿੰਟ ਦਾ ਟਾਈਮ ਦਿੰਦੇ ਜੀ, ਤੁਸੀਂ ਬਕਾਇਦਾ ਤੌਰ ਤੇ ਰਿਪੋਰਟ ਜਿਹੜੀ ਜਾਂਚ ਕਰੋਗੇ ਇੱਕ ਦਿਨ ਲੱਗ ਕੇ ਪਹਿਲਾਂ ਦੇ ਦਿਓ ਸਾਨੂੰ, ਤੁਸੀਂ ਅਸੀਂ ਵਿਚਾਰ ਕਰੀਏ। ਚੀਫ ਜਸਟਿਸ ਨੇ ਕਿਹਾ ਵੀ ਰਾਤੀ 1 ਵਜੇ ਤੁਹਾਡੀ ਰਿਪੋਰਟ ਆਈ ਆ ਜੀ, ਪਹਿਲਾਂ ਨਹੀਂ ਆਈ, ਜੇ ਪਹਿਲਾਂ ਆਈ ਨਹੀਂ ਤੇ ਪਹਿਲਾਂ ਪੜ੍ਹ ਲੈਂਦੇ ਵਿਚਾਰ ਕਰ ਲੈਂਦੇ ਅਸੀਂ ਜੀ। ਸਾਡੇ ਕੋਲੇ 1 ਨਹੀਂ 2 ਦੀ 70 ਵੀਡੀਓ ਆਈ, ਉੱਥੇ 70 ਵੀਡੀਓ ਜੀ। ਉੱਥੇ ਬੰਦੇ ਗੱਡੀਆਂ ਚੜਾ ਕੇ ਮਾਰੇ ਵੀ ਗਏ ਤੇ ਲਿੰਚਿੰਗ ਵੀ ਬੰਦੇ ਮਾਰੇ ਗਏ ਨੇ। ਅੱਜ ਤੁਸੀਂ ਕਿਹਾ ਕਿ ਲੈ ਕੇ 43 ਬੰਦਿਆਂ ਨੂੰ ਇਨਕੁਆਇਰੀ ਕਰਕੇ ਵੀ ਅੱਜ ਪੁੱਛ ਪੜਤਾਲ ਕਰ ਲਈ ਇਹਨਾਂ ਨੂੰ ਅਸੀਂ ਜੀ ਜੀ 43 ਦੀ ਨਹੀਂ ਪੂਰੀ ਰਿਪੋਰਟ ਸਬਮਿਟ ਕਰੋ। ਜਿਹੜਾ ਸਾਲਵੇ ਆ ਹਰੀਸ਼ ਸਾਲਵੇ ਉਹਦੀ ਕੀ ਜਿਹੜੀ ਆ ਫੀਸ ਆ 50 ਲੱਖ ਰੁਪਇਆ ਇੱਕ ਪੇਸ਼ਗੀ। ਹਾਂ ਬਿਲਕੁਲ ਜੀ, ਪੂਰਾ 19 ਛੇਤੀ ਤੱਕ ਜੀ ਕਹਿੰਦੇ ਟਕਸਾਲ ਨਹੀਂ ਚੱਲਦੀ ਜੀ। ਹਾਂ ਬਿਲਕੁਲ ਬਿਲਕੁਲ 2.5 ਲੱਖ ਰੁਪਇਆ ਉਹ ਨਾਲ ਦਾ ਜੀਐਸਟੀ ਦਾ ਵੱਖਰਾ। ਅੱਛਾ ਜੀ, 50 ਲੱਖ ਫੀਸ ਆਪਣੀ ਤੇ ਨਾਲ ਜੀਐਸਟੀ ਲੱਗ। ਉਹ ਪੇਸ਼ ਹੋਏ ਤੇ ਉਹਨੇ ਕਿਹਾ ਜੀ ਅਸੀਂ ਕੱਲ ਦਰਖਾਸਤ ਦਿੱਤੀ ਸੀ ਵੀ ਸਾਨੂੰ ਸਮਾਂ ਦਿੱਤਾ, ਕਿਉਂ ਸਮਾਂ ਦਿੱਤਾ ਜਾਵੇ, ਤੁਹਾਨੂੰ ਸਮਝ ਨਹੀਂ ਲੰਮਾ ਦਿੱਤਾ, ਸਾਨੂੰ ਹੋਰ ਕਿਵੇਂ ਦਿੱਤਾ ਜਾਵੇ ਜੀ। ਉਹਨੇ ਕਿਹਾ ਜੀ ਹੁਣ ਤੁਹਾਨੂੰ 26 ਤਰੀਕ ਦਿੱਤੀ ਜਾਂਦੀ ਆ, 26 ਤਰੀਕ ਤਾਂ ਪੂਰੀ ਜਾਂਚ ਕਰਕੇ ਸਾਨੂੰ ਰਿਪੋਰਟ ਪੇਸ਼ ਕੀਤੀ ਜਾਵੇ ਇੱਥੇ ਵੀ ਜਿਹੜਾ ਅਜੇ ਮਿਸ਼ਰਾ ਉਹਦਾ ਕੀ ਰੋਲ ਸੀ, ਬਾਕੀ ਦੀ ਕੀ ਰੋਲ ਸੀ, ਤੁਸੀਂ ਪੇਸ਼ ਨਹੀਂ ਕੀਤਾ। ਉਹ ਕਾਫੀ ਖਿਚਾਈ ਕੀਤੀ ਹੈ ਤੇ ਉਹਨਾਂ ਨੇ ਹੁਣ ਕਿਹਾ ਵੀ 26 ਨੂੰ ਅਸੀਂ ਰਿਪੋਰਟ ਪੇਸ਼ ਕਰਾਂਗੇ, ਪੂਰੀ ਜਾਂਚ ਕਰਕੇ ਜੇ 70 ਵੀਡੀਓ ਤੁਹਾਡੇ ਕੋਲ ਸਾਡੇ ਕੋਲ ਆ ਗਏ ਜੋ ਸਾਡੇ ਕੋਲ ਪੁੱਜੀਆਂ ਨੇ, ਸਭ ਕੁਛ ਸਭ ਸਪਸ਼ਟ ਦਿਖਾਈ ਦਿੰਦਾ ਵੀ ਹੋ ਕੀ ਰਿਹਾ ਉੱਥੇ। ਤੇ ਤੁਸੀਂ 44 ਬੰਦੇ ਦੀ ਜਾਂਚ ਪੜਤਾਲ ਕਰਕੇ ਹੈਗੇ ਚੁੱਪ ਕਰਕੇ, ਇਸ ਕਰਕੇ ਕਾਫੀ ਝਾੜ ਝੰਮ ਕੀਤੀ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੇ, ਹੋਣੀ ਵੀ ਚਾਹੀਦੀ ਹੈ ਜੀ ਕਿ ਜਿਹੜੀ ਆਪਣੀ ਗੈਰ ਜ਼ਿੰਮੇਵਾਰ ਨਾਲ ਤੁਸੀਂ ਕੰਮ ਕਰ ਰਹੇ ਹੋ ਉੱਥੇ ਜੀ। ਪ੍ਰੋਗਰਾਮ ਚੱਲ ਰਿਹਾ ਜੀ ਸ਼ਮਾਦਾਨ, ਤੇ ਕਾਲਸ ਜਿਹੜੀਆਂ ਅਸੀਂ ਲੈ ਰਹੇ ਹਾਂ ਇੱਕ ਵਾਰ, ਤੇ ਨਾਲ ਦੀ ਨਾਲ ਤੁਸੀਂ ਇਹਦਾ ਜਵਾਬ ਜ਼ਰੂਰ ਦੇ ਰਿਹਾ ਕਰੋ। ਅਤੇ ਉੱਧਰ ਪ੍ਰਿੰਕਾ ਗਾਂਧੀ ਨੇ ਜਿਹੜਾ ਤਸ਼ੱਦਦ 'ਤੇ ਮਾਰੇ ਗਏ ਨੌਜਵਾਨਾਂ ਦੇ ਫਿਰ ਕਹਿੰਦੇ ਘਰ ਜਾਣ ਤੋਂ ਰੋਕਿਆ ਗਿਆ, ਕਿੱਥੇ ਦਾ ਮਾਮਲਾ ਜੀ ਇਹ ਸਾਰਾ? ਆਗਰੇ ਥਾਣੇ ਦੇ ਵਿੱਚ ਚੋਰੀ ਹੋਈ ਹੈ ਜੀ, ਮਾਲ ਖਾਣੇ 'ਚ 25 ਲੱਖ ਰੁਪਇਆ ਚੋਰੀ ਹੋ ਗਿਆ। ਹਾਂ ਪਤਾ ਜੀ ਪੂਰਾ, ਉਹਦੇ ਵਿੱਚ ਪੁੱਛ ਪੜਤਾਲ ਕੀਤੀ ਤੇ ਇੱਕ ਸਫਾਈ ਸੇਵਕ ਹੈਗਾ ਸੀਗਾ ਅਰਨ ਮਾਲ ਨਿੱਕੀ ਨਾਂ ਦਾ ਵਿਅਕਤੀ। ਅੱਛਾ ਜੀ। ਉਹਨੂੰ ਜਾ ਕੇ ਖਾਣੇ ਲੈ ਕੇ ਕੁੱਟਮਾਰ ਕੀਤੀ ਤੇ ਉਹਦੀ ਸ਼ੱਦਤ ਨਾਲ ਮੌਤ ਹੋ ਗਈ। ਹੁਣ ਬੀਬੀ ਪ੍ਰਿੰਕਾ ਗਾਂਧੀ ਕਹਿੰਦੀ ਆ ਵੀ ਮੈਂ ਉਹਨਾਂ ਦੇ ਪਰਿਵਾਰ ਨੂੰ ਮਿਲਣਾ। ਅੱਛਾ ਜੀ। ਉਹ ਲਖਨਊ ਤੋਂ ਚੱਲੀ ਆ, ਬਚਦੀ ਬਚਾਉਂਦੀ ਆਗਰੇ ਪੁੱਜੀ ਤੇ ਆਗਰੇ ਦਾ ਮਾਲ ਟੋਲ ਟੈਕਸ ਹੈ ਉੱਥੇ ਨੂੰ ਰੋਕ ਲਿਆ ਗਿਆ। ਉੱਥੇ ਕਾਂਗਰਸ ਦੇ ਨਾਲ ਗਿਆ ਸੀ, ਕਾਫੀ ਧੱਕਾ ਮੁੱਕੀ ਹੋਏ ਤੇ ਬੀਬੀ ਦਾ ਵੀ ਜਿਹੜੀ ਵਾਰ ਧੱਕਾ ਮੁੱਕੀ ਹੋਇਆ, ਲੇਕਿਨ ਜਿਹੜੀ ਬੀਬੀ ਹੈਗੀਆਂ ਕੁੜੀਆਂ ਜਿਹੜੀਆਂ ਪੁਲਿਸ ਵਾਲੀਆਂ ਉਹਨਾਂ ਉਹ ਸੈਲਫੀ ਖਿਚਾਉਂਦੀ ਉਹਨਾਂ ਨਾਲ ਪ੍ਰਿੰਕਾ ਦੇ ਨਾਲ ਜੀ। ਪ੍ਰਿੰਕਾ ਨੇ ਕਿਹਾ ਜੀ ਮੈਂ ਕੋਈ ਦੇਸ਼ ਧੁਰੀ ਕੰਮ ਨਹੀਂ ਕਰ ਰਹੀ, ਮੈਂ ਇੱਕ ਪੀੜਤ ਦੇ ਕਰ ਰਹੀ, ਤੁਸੀਂ ਮੈਨੂੰ ਕਹੋਗੇ ਰੁਕਣ ਵਾਲੇ ਜੀ। ਉਹ ਕਹਿੰਦੇ 144 ਲੱਗੀ ਹੈ, ਕਹਿੰਦੀ ਲੱਗੀ ਹੋਵੇ
ਮੈਂ ਕੋਈ ਰੈਲੀ ਨੀ ਕਰ ਰਹੀ, ਕੋਈ ਮੀਟਿੰਗ ਨੀ ਕਰ ਰਹੀ, ਮੈਂ ਤਾਂ ਪੀੜਤ ਦੇ ਘਰ ਜਾਣਾ ਚਾਹੁੰਦੀ, ਮੈਂ ਅਫਸੋਸ ਪ੍ਰਗਟ ਕਰਨਾ ਚਾਹੁੰਦੀ ਹਾਂ। ਲੇਕਿਨ ਪ੍ਰਿਯੰਕਾ ਨੇ ਉੱਥੇ ਵੀ ਕਾਫੀ ਉਹਨਾਂ ਦਾ ਮਜ਼ਮਾ ਲੱਗਾ, ਡਰਾਮਾ ਲੱਗਾ, ਚੰਗੀ ਤਰ੍ਹਾਂ ਉੱਥੇ ਵੀ ਗੇਨ ਕੀਤਾ ਨਸੀਬ ਉਹਨਾਂ ਨੂੰ, ਉੱਥੇ ਵੀ ਕਾਫੀ ਲੋਕਾਂ ਨੇ ਹਮਦਰਦੀ ਪ੍ਰਗਟ ਕੀਤੀ ਉਹਨਾਂ ਨਾਲ। ਲੇਕਿਨ ਉੱਥੇ ਪੁਲਿਸ ਜਿਹੜੀ ਸੀ ਉਹਨਾਂ ਨੇ ਉਹਨਾਂ ਫੜ ਕੇ ਫਿਰ 144 ਚ ਬੰਦ ਕਰ ਦਿੱਤਾ ਥਾਣੇ ਲੈ ਕੇ ਦਲਬੀਰ ਜੀ ਨੂੰ। ਹੁਣ ਛੱਡਦੇ ਆ ਨਹੀਂ ਛੱਡਦੇ, ਕਿ ਮੁਕੱਦਮਾ ਦਰਜ ਕਰਦੇ ਕਦੋਂ ਛੱਡਦੇ ਪਤਾ ਨੀ। ਲੇਕਿਨ ਉਹਨੇ ਕਿਹਾ ਜੀ ਮੈਂ ਤੇ ਉਸ ਪਰਿਵਾਰ ਨੂੰ ਮਿਲ ਕੇ ਜਾਊ ਜਿਹਨਾਂ ਦਾ ਤੁਸੀਂ ਬੰਦਾ ਕੁੱਟ ਕੁੱਟ ਕੇ ਥਾਣੇ ਚ ਮਾਰ ਦਿੱਤਾ। ਹੁਣ ਬੀਬੀ ਜਦੋਂ ਤੁਰ ਪਈ ਆ ਤੇ ਫਿਰ ਇਹਨਾਂ ਨੇ 5 ਬੰਦੇ ਸਸਪੈਂਡ ਕੀਤੇ ਉੱਥੇ। ਤੁਸੀਂ ਮੋਹਰ ਲਾਤੀ ਵੀ ਵਾਕਿਆ ਤੁਹਾਡੇ ਥਾਣੇ ਚ ਗੱਲ ਹੋਈ। ਪਰ ਬੜੇ ਅਫਸੋਸ ਦੀ ਗੱਲ ਆ, ਅੰਮ੍ਰਿਤਸਰ ਦੇ ਵਿੱਚ 2 ਦਿਨਾਂ ਦੇ ਵਿੱਚ ਮੀਆਂ ਬੀਬੀ ਦੀ ਸੁਸਾਈਡ ਕੀਤੀ ਹੈ। ਅੱਛਾ ਜੀ, ਕਿਉਂ? ਜਿਹੜਾ ਆਦਮੀ ਸੀਗਾ ਉਹਨੂੰ ਆਪਣੀ ਪਤਨੀ ਤੇ ਸ਼ੱਕ ਸੀ ਵੀ ਇਹਦੇ ਬਾਹਰ ਕਿਸੇ ਨਾਲ ਰਿਲੇਸ਼ਨ, ਇਸ ਗੱਲ ਤੋਂ ਝਗੜਾ ਰਹਿੰਦਾ ਸੀ। ਬਹੁਤ ਸ਼ੱਕ ਮਾੜੀ ਚੀਜ਼ ਜੀ। ਉਹ ਝਗੜੇ ਜਿਹੜਾ ਸੀ 3 ਸਾਲ ਸ਼ਾਦੀ ਹੋਈ ਸੀ, 2 ਸਾਲ ਦਾ ਬੱਚਾ ਸੀ ਉਹਨਾਂ ਦਾ, ਤੇ ਉਹ ਬੀਬੀ ਨੇ ਜਿਹੜਾ ਸੀ ਗਈ ਬਾਥਰੂਮ ਦੀ ਗਈ ਤੇ ਬਾਥਰੂਮ ਜਾ ਕੇ ਉਹਨੇ ਫਾਂਸੀ ਲਾ ਲਈ ਆਪਣੇ ਆਪ ਨੂੰ। ਫਾਹ ਲਾਉਣ ਤੋਂ ਬਾਅਦ ਜਿਹੜੇ ਲਗੇ ਸੀ ਉਹਦੇ ਕੁੜੀ ਵਾਲੇ ਉਹ ਆਏ, ਉਹਨਾਂ ਦੇ ਚਲੋ ਕੁੜੀ ਦਾ ਸੰਸਕਾਰ ਜੋ ਕਰਨਾ ਕਰਨਾ ਸੀ, ਨਾਲ ਉਹਨਾਂ ਨੇ ਜਵਾਈ ਦੇ ਪਰਚਾ ਠੋਕ ਦਿੱਤਾ ਤੇ 306 ਦਾ ਪਰਚਾ ਦਿੱਤਾ ਜੀ। ਹੁਣ ਜਵਾਈ ਜਿਹੜਾ ਸੀ ਉਹ ਥਾਣੇ ਚਲਾ ਗਿਆ, ਹਵਾਲਾ ਚ ਬੰਦ ਕਰਤਾ। ਹਵਾਲਾ ਚ ਬੰਦ ਕਰਨ ਤੋਂ ਬਾਅਦ ਫਿਰ ਜਵਾਈ ਨੇ ਕੀ ਕੀਤਾ ਕਿ ਜਿਹੜੀ ਉਹਨੂੰ ਦਿੱਤਾ ਸੀ ਰਾਤ ਨੂੰ ਚਾਦਰ ਸੌਣਾ ਦਿੱਤੀ ਸੀ ਨਾ ਉੱਥੇ ਲੈਣ ਵਾਸਤੇ, ਹਾਂਜੀ, ਉਹਨੇ ਉੱਥੇ ਗ੍ਰਿਲ ਉੱਪਰ ਪਾਈ ਤੇ ਉਹਨਾਂ ਫਾਹ ਲੈ ਲਿਆ। ਦੱਸੋ ਤੇ ਨਾਲ ਜਿਹੜੀ ਰਾਤੀ ਵਿੱਚ ਰੋਟੀ ਆਈ ਸੀ, ਸਬਜ਼ੀ ਆਈ ਸੀ, ਸਬਜ਼ੀ ਤਰੀ ਨਾ ਵਿੱਚ ਲੱਗਦਾ ਵੀ ਮੇਰੀ ਮੌਤ ਦੇ ਦੋਸ਼ੀ ਕੌਣ ਹੋਣਗੇ। ਅੱਛਾ ਜੀ, ਉਹਨੇ ਕਿਹਨੂੰ ਕਿਹਾ ਫਿਰ? ਉਹਦੇ ਪਰਿਵਾਰ ਦੇ ਸਾਰੇ ਪਰਿਵਾਰ 6 ਬੰਦੇ ਸੀ। ਬਕਾਇਦਾ ਤੌਰ ਤੇ ਤੁਹਾਨੂੰ ਇਸ ਗੱਲ ਦਾ ਪਤਾ ਹੋਏਗਾ, ਕਰੀਬ ਕਰੀਬ ਮੇਰੇ ਖਿਆਲ ਸ਼ਾਇਦ 20 ਸਾਲ ਪੁਰਾਣੀ ਗੱਲ ਹੋਊਗੀ, ਉਦੋਂ ਵੀ ਇੱਕ ਬੰਦੇ ਨੇ ਸੂਚ ਕੀਤਾ ਸੀ, ਆਪਣੀ ਸੂਸਾਈਡ ਕੀਤੀ ਸੀ। ਪਹਿਲਾਂ ਉਹਦਾ ਪਿਓ ਮਰ ਗਿਆ, ਪਿਓ ਕਿਦਾਂ ਮਰ ਗਿਆ ਨੀ ਪਤਾ, ਪਿਓ ਦੀ ਲਾਸ਼ ਲੁਕਾਉਣ ਚ ਲਿਆ, ਰਿਸ਼ਤੇਦਾਰਾਂ ਵੇਖ ਲਿਆ, ਉਹਨਾਂ ਨੂੰ ਲੁੱਟਿਆ, ਪੂਰਾ ਅੰਗੂਰਾਂ ਦੀ ਕੇ ਲੁੱਟਿਆ। ਜਦੋਂ ਉਹਨੇ ਪੈਸੇ ਦੇਣੇ ਬੰਦ ਕਰਤੇ, ਉਹਨੇ ਜਾ ਕੇ ਪੁਲਿਸ ਨੂੰ ਦਿੱਤਾ, ਪੁਲਿਸ ਨੇ ਫੜ ਕੇ ਲੈ ਗਈ ਤੇ SSP ਨੇ 5 ਲੱਖ ਮੰਗ ਦਿੱਤਾ ਉਹਨੇ 5 ਲੱਖ ਰੁਪਇਆ। ਮਾੜਾ ਮੋਟਾ ਪਰਚਾ ਪਾ ਦਿੰਦੇ ਆ, ਤੇਰੀ ਜਮਾਨਤ ਵੀ ਹੋਜੂ ਤੇ ਕੋਈ ਗੱਲ ਨੀ। ਮੁੜ ਕੇ SSP ਨੇ 5 ਲੱਖ ਰੁਪਏ ਹੋਰ ਮੰਗ ਲਿਆ, ਹੁਣ ਉਹਦੇ ਕੋਲ ਹੈਗੇ ਨੀ ਸੀ। ਤੇ ਫਿਰ ਉਹਨਾਂ ਨੇ ਮੀਆਂ ਬੀਬੀ ਨੇ ਜਿਹੜੇ ਸੀ ਬਕਾਇਦਾ ਤੌਰ ਤੇ ਪਹਿਲਾਂ ਆਪਣੇ ਜਵਾਕ ਮਾਰੇ, ਫਿਰ ਦੋਵਾਂ ਨੇ ਫਾਹ ਲਿਆ। ਉਹ ਫਾਹ ਲੈਣ ਤੋਂ ਬਾਅਦ ਜਿਹੜੀ ਪੂਰੀ ਇਬਾਦਤ ਸੀ ਉਹ ਫਿਰ ਕੰਧ ਦੇ ਲਿਖ ਸੀ ਵੀ ਸਾਡੀ ਮੌਤ ਦੇ ਦੋਸ਼ੀ ਕੌਣ ਕੌਣ ਹੈ। ਇੱਕ ਚਿੱਠੀ ਵੀ ਲਿਖੀ ਸੀ ਉਹਨੇ ਜੀ। ਇਹਨਾਂ ਪੁਲਿਸ ਵਾਲਾ ਕੀਤਾ, ਉਹ SSP ਕੁਲਤਾਰ ਸਿੰਘ ਦਾ ਨਾਮ ਇਹਦੇ ਵਿੱਚ ਹੈਗਾ ਸੀਗਾ। ਇਹ SHO ਗਿਆ, ਇਹਨੇ ਪਹਿਲਾਂ ਉਹਦਾ ਨਾਮ ਹਟਾਤਾ ਉੱਥੋਂ, ਲੇਕਿਨ ਪੁਲਿਸ ਪਹਿਲਾਂ ਪ੍ਰੈਸ ਵਾਲੇ ਸੀ ਫੋਟੋ ਫੋਟੋ ਖਿਚਾਏ ਸੀਗੇ। ਜਿਹੜੀ ਚਿੱਠੀ ਸੀ ਉਹ ਤੇ ਨਾਂ ਜਿਹੜਾ ਸੀ ਜੀਕਾ ਮਾਰਤੀਆਂ ਸੀ। ਲੇਕਿਨ ਉਸ ਕੇਸ ਚ ਭਾਵੇਂ ਨਹੀਂ, ਲੇਕਿਨ ਪਰੂਫ ਮਟਾਉਣ ਦੇ ਕੇਸ ਦੇ ਵਿੱਚ ਜਿਹੜਾ ਸੀ ਉਦੋਂ DIG ਬਣ ਗਿਆ ਸੀ ਆਪਣਾ ਕੁਲਤਾਰ ਸਿੰਘ, ਨੂੰ ਸਜ਼ਾ ਹੋਈ ਸੀ ਬਕਾਇਦਾ ਤੌਰ। ਬਿਲਕੁਲ ਜੀ। ਹੁਣ ਇਹਦੇ ਵਿੱਚ ਕਿਹਦੇ ਕਿਹਦੇ ਨਾਂ ਹੋਰ ਹੈਗੇ ਆ? ਪੁਲਿਸ ਵਾਲੇ ਤੇ ਸਸਪੈਂਡ ਹੋਣੇ ਹੋਣੇ ਵੀ, ਤੁਸੀਂ ਨਿਗਰਾਨੀ ਕੋਈ ਨੀ ਕੀਤੀ ਬੰਦੇ ਦੀ ਜੀ। ਤੇ ਬਾਕੀ ਜਿਹੜੇ ਬੰਦੇ ਹੋ, ਆਪਣੀ ਧੀ ਵੀ ਚਲੀ ਗਈ, ਜਵਾਈ ਵੀ ਚਲੇ ਗਿਆ, ਛੋਟਾ ਬੱਚਾ ਬੱਚਾ ਇੱਕ ਲਵਾਰਸ ਹੋ ਗਿਆ, ਨਾਨਕੇ ਵੀ ਚਲੇ ਗਏ, ਤੇ ਸਹੁਰੇ ਦਾ ਪਤਾ ਨੀ ਕੀ ਬਣਨਾ ਸੀ ਵੀ ਮੰਨ। ਜੀ ਇਹ ਤਾਂ ਜੀ ਬੱਚਿਆਂ ਦਾ ਹਾਲ ਮਾੜਾ ਹੋ ਗਿਆ, ਹੋਰ ਕੀ ਹੋਣਾ। ਤੇ ਕਸ਼ਮੀਰ ਦੀ ਸਥਿਤੀ ਕੀ ਹੈ ਜੀ? ਕਸ਼ਮੀਰ ਦੀ ਸਥਿਤੀ ਮਾੜੀ ਹੈ ਜੀ। ਪਿਛਲੇ ਕਰੀਬ 16 ਦਿਨਾਂ ਦੇ ਵਿੱਚ ਜਿਹੜੇ ਪ੍ਰਵਾਸੀ ਮਜ਼ਦੂਰ ਆ ਜਾਂ ਮਨੋਰਟੀ ਵਾਲੇ ਨੇ, ਕਰੀਬ ਕਰੀਬ ਜਿਹੜੇ ਇਹਨਾਂ ਨੇ 11 ਬੰਦੇ ਮਾਰਤੇ ਨੇ। ਹਾਲੀ ਕਿ ਉੱਥੇ ਮਸਜਿਦਾਂ ਦੇ ਵਿੱਚ ਬਕਾਇਦਾ ਤੌਰ ਤੇ ਅਪੀਲਾਂ ਹੋਈਆਂ ਕਿ ਛੱਡ ਕੇ ਨਾ ਜਾਓ, ਤੁਹਾਡੀ ਰੱਖਿਆ ਅਸੀਂ ਕਰਾਂਗੇ, ਨਾ ਜਾਓ। ਲੇਕਿਨ ਪ੍ਰਵਾਸੀ ਮਜ਼ਦੂਰ ਵੱਡੀ ਗਿਣਤੀ 'ਚ ਬੱਸ ਸਟੈਂਡਾਂ ਤੋਂ ਸਿੱਧੇ ਰੇਲਵੇ ਸਟੇਸ਼ਨ ਜਾ ਕੇ ਜਿਹੜੀ ਸੀ ਵਾਪਸੀ ਕਰਦੇ। 370 ਤੁਸੀਂ ਢਾਤੀ, ਚਲੋ ਕੋਈ ਗੱਲ ਨੀ, ਢਾਤੀ ਸਭ ਕੁਛ ਕਰਤਾ ਉਹਨਾਂ ਲੋਕਾਂ ਨੂੰ, 80 ਲੱਖ ਲੋਕਾਂ ਨੂੰ ਤੁਸੀਂ ਸਾਲ ਭਰ ਜਿਹੜਾ ਸੀ ਬੰਦ ਕਰ ਛੱਡਿਆ। ਉਹ ਰੁਲ ਗਏ ਲੋਕ, ਉਹ ਰੋਲ ਤੋਂ ਬਾਅਦ ਜਿਹੜਾ ਹੁਣ ਮੌਕਾ ਆਇਆ ਉਹਨਾਂ ਦਾ, ਕੋਈ ਮਾੜਾ ਮੋਟਾ ਜਿਹੜਾ ਸੀ ਉੱਥੇ ਪ੍ਰਵਾਸੀ ਜਾਣਗੇ, ਵਿਦੇਸ਼ੀ ਜਾਣਗੇ, ਕੋਈ ਟੂਰਿਸਟ ਜਾਣਗੇ, ਤੇ ਕੋਈ ਫਾਇਦਾ ਹੋਊਗਾ ਤੁਹਾਨੂੰ। ਬਿਲਕੁਲ ਜੀ। ਹੁਣ ਆਹ ਕੰਮ ਸ਼ੁਰੂ ਹੋ ਗਿਆ।
ਹੁਣ ਸਾਡੀ ਸਰਕਾਰ ਇਹ ਮੰਨਦੀ ਆ ਬਕਾਇਦ ਤੌਰ ਤੇ ਕੱਲੇ ਪਾਕਿਸਤਾਨ ਵੀ ਇਹਨਾਂ ਦੇ ਪਿੱਛੇ ਚਾਈਨਾ ਵੀ ਆ ਰਿਹਾ। ਉਹ ਤਾਂ ਆਉਣਾ ਹੀ ਹੈ ਜੀ, ਨੇੜੇ ਲੱਗਿਆ ਉਹ ਤਾਂ ਗੱਡੀ ਰੇਲ ਗੱਡੀ ਉੱਥੋਂ ਤੱਕ ਦੁਗੜ ਦੁਗੜ ਕਰਦਾ। ਤੁਹਾਨੂੰ ਪਤਾ ਹੋਏਗਾ ਬਕਾਇਦਾ ਤਾਂ ਜਿਹੜੇ ਈਸਟ ਕਮਾਂਡ ਦੇ ਸਾਡੇ ਇੰਚਾਰਜ ਨੇ ਉਹਨਾਂ ਨੇ ਬਕਾਇਦਾ ਤੇ ਬਿਆਨ ਦਿੱਤਾ ਵੀ ਮਾਰਜਨਲੀ ਜਿਹੜੀ ਹੈਗੀ ਆ ਆਰਮੀ ਜਿਹੜੀ ਆ ਸਾਡੀ ਅਰੁਣਾਚਲ ਪ੍ਰਦੇਸ਼ ਵਿੱਚ ਐਂਟਰ ਕੀਤੀ ਆ ਆਰਮੀ ਚਾਈਨਾ, ਅਸੀਂ ਕੱਖ ਨੀ ਕਰ ਸਕਦੇ ਉੱਥੇ, ਬੋਲ ਨੀ ਸਕਦੇ ਉੱਥੇ, ਬਿਆਨ ਬਗੈਰ ਟ੍ਰਿਬਿਊਨ ਫਰ ਪੜ੍ਹੋ ਬਿਆਨ ਹੁੰਦਾ। ਹੁਣ ਉਹ ਬੰਦੇ 11 ਮਰ ਗਏ, 11 ਮਰਨ ਤੋਂ ਬਾਅਦ ਚੁੱਪ ਚੁੱਪ ਕੇ ਤੁਰਦੇ ਵੀ ਫਿਰ ਕਰਿਆ ਕਿ ਕਰਨਾ ਕੀ ਇੱਥੇ ਕੀ ਆ ਭਾਈ, ਜੇ ਕਸ਼ਮੀਰ ਨੂੰ ਫਿਰ ਬਰਬਾਦ ਹੀ ਕਰਨਾ ਸੀ ਤੇ ਫਿਰ 370 ਢੋਲੀ ਕੀ ਲੋੜ ਸੀਗੀ, ਰਹਿੰਦੇ ਲੱਗੀ ਕੀ ਫਿਰ ਮੈਂ ਨਸ਼ੁਰ ਤੇ। ਲੇਕਿਨ ਤੁਸੀਂ ਆਪਣੀ ਹੋਮੇ ਨੂੰ ਪੱਠੇ ਪਏ ਤੇ ਹੁਣ ਤੁਹਾਡੇ ਕੋਲ ਸਾਹਮਣੇ ਨੀ ਜਾਂਦਾ, ਉਹ ਇਲਾਕਾ ਏਦਾਂ ਦਾ ਵਾ ਆਉਂਦੇ ਲੋਕੀ ਮਾਰ ਕੇ ਪਾਕਿਸਤਾਨ ਚੱਲ ਜਾਂਦੇ ਤੇ ਮਰ ਲੋਕ ਰਹੇ ਨੇ, ਗਲਤੀਆਂ ਤੁਹਾਡੀਆਂ ਤੇ ਜੇ ਮਰ ਰਹੇ ਨੇ ਕਸ਼ਮੀਰ ਫਿਰ ਬਰਬਾਦ ਹੋਊਗਾ ਤੇ ਜਬ ਜਿਹੜੀ ਹੈਗੀ ਨਾ ਸਵਾਦ ਘਾਟੀ ਆਪਣੀ ਪਾਕਿਸਤਾਨ ਦੇ ਵਿੱਚ ਉਹਦਾ ਉਹਨਾਂ ਕੁਛ ਤਾਲਿਬਾਨ ਨੇ ਕੁਛ ਛੱਡਿਆ ਤੇ ਕਸ਼ਮੀਰ ਦਾ ਇਹਨਾਂ ਕੁਛ ਨੀ ਛੱਡਣਾ ਜੀ। ਜੀ ਜੀ ਪਹਿਲਾਂ ਵੀ ਨਿਕਲ ਗਏ ਹੋਰ ਵੀ ਨਿਕਲ ਗਏ, ਇਹ ਕੌਣ ਕੀ ਹੋ ਰਿਹਾ, ਕਿਤੇ ਸਿੱਖ ਮਰਵਾ ਤੇ ਕਿਤੇ ਮਜ਼ਦੂਰ ਮਰਵਾ ਤੇ ਕਿਤੇ ਕੁਛ ਕਰ ਗਿਆ ਕਿਤੇ ਕੁਛ ਕਰ ਗਏ, ਕਿਉਂਕਿ ਵੋਟਾਂ ਨੇੜੇ ਹੈ ਜੀ, ਹੋਰ ਕੀ ਕਹਿ ਸਕਦੇ। ਬਿਲਕੁਲ ਬਿਲਕੁਲ। ਸਤਪਾਲ ਸਿੰਘ ਮਲਕ ਵੱਟ ਕੱਢੀ ਆਉਂਦੇ ਆ, ਕਹਿੰਦੇ ਵੀ ਪ੍ਰਧਾਨ ਮੰਤਰੀ ਨੂੰ ਘੇਰਨਾ ਖਾਲਾ ਹੀ ਦਾ ਵਾੜਾ ਨਹੀਂ ਹੁੰਦਾ, ਹਿੱਕ ਥਾਪੜ ਕੇ ਕਹਿੰਦਾ ਮੈਂ ਹੀ ਹਾਂ ਜਿਹੜਾ ਦੱਬੀ ਫਿਰਦਾ। ਸਤਪਾਲ ਸਤਿਆਪਾਲ ਮਲਕ ਜਿਹੜੇ ਨਾ ਜੀ, ਇਹ ਪਹਿਲਾਂ ਕਾਂਗਰਸੀ ਹੁੰਦੇ ਸੀ ਤੇ ਜਦੋਂ ਬੀਪੀ ਸਿੰਘ ਨੇ ਕਾਂਗਰਸ ਛੱਡੀ ਆ ਤੇ ਇਹ ਫਿਰ ਉਹਦੇ ਨਾਲ ਹੀ ਕਾਂਗਰਸ ਛੱਡ ਕੇ ਆ ਗਏ ਨੇ। ਇਹ ਸੋਸ਼ਲ ਪਾਰਟੀ ਚ ਵੀ ਰਹੇ ਨੇ ਜੀ, ਬਕਾਇਦਾ ਉਹਨਾਂ ਦੀ ਕੰਮ ਜਿਹੜੀ ਰੂਹ ਇੱਥੇ ਕੀ ਬੰਦੇ ਚ, ਫਿਰ ਇਹ ਬੀਜੇਪੀ ਚ ਆਏ। ਬੀਜੇਪੀ ਜੇ ਆਉਣ ਤੋਂ ਮੇਰੇ ਖਿਆਲ ਸ਼ਾਇਦ MLA ਬਣੇ ਕਿ ਅੱਗੇ ਕੁਛ ਬਣੇ, ਮੈਨੂੰ ਯਾਦ ਨਹੀਂ ਹੋਣੇ ਬਾਰੇ ਚ ਜੀ। ਇਹ ਫਿਰ ਰਾਜਪਾਲ ਰਲੇ ਇੱਥੋਂ ਦੇ ਕਸ਼ਮੀਰ ਦੇ, ਕਸ਼ਮੀਰ ਚ ਨਾ ਬਹੁਤ ਕੰਮ ਕੀਤਾ ਉੱਥੇ ਜੀ, ਜਦੋਂ ਉਹਨੂੰ ਯੂਨੀਅਨ ਟੈਰੀਟਰੀ ਬਣਾ ਦਿੱਤਾ, ਉਪ ਰਾਜਪਾਲ ਬਣਾ ਦਿੱਤਾ ਉੱਥੇ ਉਹਨੂੰ, ਫਿਰ ਇਹਨਾਂ ਕਹਿੰਦਾ ਮੈਨੇਜਰ ਇੱਥੇ ਮੈਨੂੰ ਛੱਡ ਦਿਓ ਤੁਸੀਂ, ਫਿਰ ਇਹਨਾਂ ਨੂੰ ਮੇਘਾਲਿਆ ਭੇਜ ਦਿੱਤਾ। ਇਹ ਉਦੋਂ ਕਸ਼ਮੀਰ ਦੇ ਵਿੱਚ ਵੀ ਜਿਹੜੇ ਸੀ ਸਰਕਾਰ ਨੂੰ ਕਿਤੇ ਕਿਤੇ ਟੋਣਾ ਮਾਰ ਰਹੇ, ਤੁਸੀਂ ਗਲਤ ਕਰ ਰਹੇ। ਹੁਣ ਮੇਘਾਲਿਆ ਚਲੇ ਗਿਆ ਤੇ ਉਹਨਾਂ ਨੇ ਕਹਿ ਦਿੱਤਾ ਵੀ ਜੇ ਕਿਸਾਨਾਂ ਨਾਲ ਤੁਸੀਂ ਕੋਈ ਫੈਸਲਾ ਨਹੀਂ ਕਰਦੇ ਤੇ ਤੁਹਾਡੀ ਸਰਕਾਰ ਦੁਬਾਰਾ ਨਹੀਂ ਬਣ ਸਕਦੀ ਜੀ। ਸ਼ਰੇਆਮ ਚਿੱਟੇ ਦਿਨ ਬੀਜੇਪੀ ਦਾ ਬੰਦਾ, ਉਹ ਕਹਿੰਦਾ ਮੈਂ ਬੀਜੇਪੀ ਦਾ ਸੀ, ਹੁਣ ਮੈਂ ਗਵਰਨਰ ਹਾਂ, ਉਹਨੂੰ ਕਹਿੰਦੇ ਵੀ ਕੁਛ ਨੀ, ਉਹ ਨੀ ਕਹਿੰਦੇ, ਉਹਨੇ ਪਤਾ ਹੋਊਗਾ। ਤੁਹਾਨੂੰ ਪਤਾ ਹੋਏਗਾ ਪਿੱਛੇ ਜੇ ਜਿਹੜੇ ਜਿਹੜੇ ਲੋਕਾਂ ਨੇ ਦਿੱਤੇ ਸੀ ਬਿਆਨ ਦਿੱਤੇ ਸੀ ਨਾ ਆਪਣੇ ਬਕਾਇਦਾ ਤੌਰ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਜੀ, ਉਹਨਾਂ ਸਾਰਿਆਂ ਨੂੰ ਇਹਨਾਂ ਬੀਜੇਪੀ ਵਾਲੇ ਆਗੂਆਂ ਨੇ ਜਿਹੜੇ ਸੀ ਉਹਨੂੰ ਰਿਜੈਕਟ ਚ ਬਾਹਰ ਕਰਤਾ ਸੀ। ਹੁਣ ਮੇਘਾਲਿਆ ਦੇ ਗਵਰਨਰ ਇਹ ਕਹਿੰਦਾ ਵੀ ਵੇਖੋ ਜਿਹੜਾ ਜਿਹੜੇ ਤਿੰਨ ਬਿੱਲ ਉਹ ਤੇ ਪੈਂਡਿੰਗ ਪਏ ਨੇ ਸੁਪਰੀਮ ਕੋਰਟ ਦੇ ਵਿੱਚ ਜੀ, ਜਿਹੜੀ MSP ਗਰੰਟੀ ਆ ਉਹ ਤੁਸੀਂ ਕਾਨੂੰਨ ਬਣਾ ਦਿਓ, ਮੈਂ ਕਿਸਾਨ ਨਾਲ ਗੱਲ ਕਰ ਲਈ, ਮੈਂ ਕੋਈ ਗੱਲ ਨੀ ਮਸਲਾ ਹੱਲ ਹੋ ਜਾਏਗਾ, ਤੇ ਜੇ ਤੁਸੀਂ ਕਹੋ ਵੀ ਅਸੀਂ ਉਹ ਕਾਨੂੰਨ ਵੀ ਬਣਾਉਣਾ ਉਹ ਵੀ ਨੀ ਕਰਨਾ ਕੁਛ ਨੀ ਕਰਨਾ, ਤੇ ਫਿਰ ਤੁਸੀਂ ਆਪਣਾ ਬੋਰੀਆ ਬਿਸਤਰਾ ਹੁਣੇ ਬੰਨ ਲਓ, ਤੁਹਾਡੀ ਸਰਕਾਰ ਨੀ ਬਣਨੀ ਜੀ। ਹੁਣ ਉਹਦੇ ਤੇ ਚਰਚਾ ਹੋਈ ਹੈ, ਉਹ ਕਹਿੰਦੇ ਯੂਪੀ ਸਰਕਾਰ ਦੀ ਗੱਲ ਕੀਤੀ ਕਿ ਸੈਂਟਰ ਸਰਕਾਰ ਦੀ ਗੱਲ ਕੀਤੀ, ਕੁਛ ਵਿਦਵਾਨ ਗੱਲ ਲੱਭੇ ਦੇ ਜੀ ਯੂਪੀ ਸਰਕਾਰ ਦੀ ਗੱਲ ਕੀਤੀ ਜੀ। ਯੂਪੀ ਸਰਕਾਰ ਦੇ ਵਿੱਚ ਪਿਛਲੇ 35 ਸਾਲਾਂ ਦੇ ਵਿੱਚ ਕੋਈ ਵੀ ਮੁੱਖ ਮੰਤਰੀ ਰਿਪੀਟ ਨੀ ਕੀਤਾ, ਪਹਿਲੀ ਵਾਰੀ ਜੋਗੀ ਸਾਹਿਬ ਕਹਿੰਦੇ ਮੈਂ ਆ ਰਿਹਾ ਨਾ, ਮੈਂ ਉਹ ਕਿ ਦੂਸਰੇ ਆਉਂਦਾ ਕਿ ਨਹੀਂ ਪਤਾ ਨੀ ਹੈਗਾ। ਜਿਸ ਤਰੀਕੇ ਨਾਲ ਅਖਿਲੇਸ਼ ਯਾਦਵ ਨੇ ਉੱਥੇ ਸਾਈਕਲ ਯਾਤਰਾ ਸ਼ੁਰੂ ਕੀਤੀ ਹੈ, ਡੋਰ ਟੂ ਡੋਰ ਜਾ ਰਿਹਾ, ਉਹ ਕਾਫੀ ਹੁੰਗਾਰਾ ਮਿਲ ਰਿਹਾ। ਹੁਣ ਇਹ ਕਹਿੰਦੇ ਵੀ ਤੁਸੀਂ ਇਹ ਮਸਾ ਲਿਖੋ ਕਿਸਾਨਾਂ ਦਾ, ਜੇ ਨਹੀਂ ਕਰਨਾ ਤੇ ਫਿਰ ਆਪਣਾ ਬੋਰੀਆ ਬਿਸਤਰਾ ਬੰਦ, ਚਿੱਟੇ ਲਫ਼ਜ਼ਾਂ ਨੇ ਕਿਹਾ ਉਹਨਾਂ ਨੇ। ਮੈਂ ਤਾਂ ਸੋਚਦਾ ਉਹਨਾਂ ਦੋਵਾਂ ਨੂੰ ਕਿਹਾ, ਬੀਜੇਪੀ ਯੂਪੀ ਨੂੰ ਵੀ ਕਿਹਾ ਤੇ ਕੇਂਦਰ ਨੂੰ ਵੀ ਕਿਹਾ ਵੀ ਭਾਈ ਤੁਹਾਡੀ ਗੱਲ ਨਹੀਂ ਗਾ ਬਣਨੀ, ਕੋਈ ਕਿਸਾਨ ਇਸ ਵੇਲੇ ਜਿਹੜੇ ਨੇ ਬਹੁਤ ਦੂਰ ਤੱਕ ਪਹੁੰਚ ਚੁੱਕੇ ਨੇ, 148 ਸੀਟਾਂ ਤੇ ਇਸ ਵੇਲੇ ਜਿਹੜਾ ਵਾ ਉਹ ਜਿਹੜੀ ਪ੍ਰਭਾਵ ਪਾ ਰਹੇ ਆਈ ਜੀ, 148 ਸੀਟਾਂ ਦੇ ਵਿੱਚ ਲਖੀਮੀਰਪੁਰ, ਲਖੀਮਪੁਰ ਦੀ ਤੇ ਜਿਹੜੀ ਮੁਜ਼ੱਫਰਨਗਰ ਦੀ ਰੈਲੀ ਸੀਗੀ ਜੀ, ਉਹ ਰੈਲੀ ਤੇ ਇਹ ਘਟਨਾ ਵਾਪਰੀ ਜਿਹੜੀ, ਇਹਨਾਂ ਨੇ ਕਾਫੀ ਹੱਦ ਤੱਕ ਬੀਜੇਪੀ ਨੂੰ ਨੁਕਸਾਨ ਪਹੁੰਚਾਇਆ ਵਾ। ਆਉਣ ਵਾਲੇ ਸਮੇਂ ਚ ਇਹ ਪੋਸੀਬਿਲਟੀ ਆ
ਇੱਕ ਪਰਸ਼ੋਤਮ ਮਿਸ਼ਰਾ ਹੈਗਾ ਵਿਸ਼ਾ ਮੰਤਰੀ ਆ ਬਕਾਇਦਾ ਤੌਰ ਤੇ ਯੂਪੀ ਦਾ ਮੰਤਰੀ ਉਹ ਕਾਂਗਰਸ ਸ਼ਾਮਿਲ ਹੋ ਰਿਹਾ ਹੋਣਗੇ ਜੀ ਹੋਣਗੇ ਜਦੋ ਬੰਦਾ ਸੱਤਾ ਚੰਦਾ ਉਦੋਂ ਥੱਲੇ ਜੀ ਕੱਖ ਜਿੱਦਾਂ ਮੈਂ ਬਾਕੀ ਕੁਛ ਨੀ ਹੈਗਾ ਤੁਹਾਨੂੰ ਪਤਾ ਹੋਏਗਾ 2004 ਦੇ ਜੋ ਵਾਜਪਾਈ ਸਾਹਿਬ ਹਾਰੇ ਨੇ ਉਹਨਾਂ ਦੀ ਫੋਟੋ ਜਿਹੜੀ ਅੱਖਾਂ ਹੈ ਟੰਡੀਆਂ ਪਈਆਂ ਬਣ ਕੇ ਗਿਆ ਹੈ ਮੈਂ ਤੇ ਮੁੱਖ ਪ੍ਰਧਾਨ ਮੰਤਰੀ ਫਿਰ ਬਣਨਾ ਸੀ ਬੜੀ ਪਿਆਰੀ ਫੋਟੋ ਛੱਪੀ ਸੀ ਉਹਨਾਂ ਦੀ ਇਸ ਕਰਕੇ ਆਉਣ ਵਾਲੇ ਸਮੇਂ ਚ ਜਿਸ ਤਰੀਕੇ ਨਾਲ ਚੱਲ ਰਹੇ ਨੇ ਕਿਸਾਨ ਜਿਹੜੇ ਉਹ ਵਿਰੁੱਧ ਹੋ ਰਹੇ ਨੇ ਹੁਣ ਇਹਨਾਂ ਨੇ 26 ਤਰੀਕ ਨੂੰ ਜਿਹੜੀ ਰੈਲੀ ਕਰਨੀ ਮਹਾਂ ਪੰਚਾਇਤ ਕਰਨੀ ਲਖਨਊ ਦੇ ਵਿੱਚ ਜੀ ਇਹਨਾਂ 144 ਲਾਤੀ ਹਾਂ ਬਿਲਕੁਲ ਜੀ ਜੋ ਮਰਜ਼ੀ ਕਰ ਲਓ ਅਸੀਂ ਗ੍ਰਿਫਤਾਰੀ ਦੇਣ ਲਈ ਤਿਆਰ ਹਾਂ ਤੁਸੀਂ ਆਪਣੀ ਜੇਲਾਂ ਖੋਲੋ ਅਸੀਂ ਬਣਨ ਲਈ ਤਿਆਰ ਹਾਂ ਤੇ ਜੇ ਉੱਥੇ ਲੱਖਾਂ ਦੀ ਤਾਦਾਦ ਦੇ ਵਿੱਚ 50,000 ਵੀ ਕਿਸਾਨ ਆ ਜਾਂਦਾ ਤੇ ਮੈਂ ਕਿਹਾ ਬੜੀ ਵੱਡੀ ਗੱਲ ਆ ਸਰਕਾਰ ਦੇ ਧੋਤੇ ਨੂੰ ਚਪੇੜ ਹੋਏਗੀ ਜੀ ਤੇ ਖੱਟਰ ਸਾਹਿਬ ਨੂੰ ਦੌਰਾ ਪੈ ਗਿਆ ਜੀ ਕਹਿੰਦੇ ਖੱਟਰ ਸਾਹਿਬ ਨੂੰ ਦੌਰੇ ਪੈਂਦੇ ਆ ਜੀ ਜਦੋਂ ਦੌਰਾ ਪੈਂਦਾ ਉਦੋਂ ਕਹਿੰਦੇ ਜੀ ਮਾਰ ਦਿਓ ਫੜ ਲਓ ਕੋਈ ਗੱਲ ਨੀ ਜੇਲ ਚੱਲ ਜਾਓਗੇ ਲੀਡਰ ਬਣ ਕੇ ਆਓਗੇ ਕੋਈ ਗੱਲ ਨੀ ਮੁੜ ਕੇ ਕਹਿ ਦਿੰਦੇ ਆ ਜੀ ਹਫ਼ਤੇ ਕੁ ਬਾਅਦ ਮੈਂ ਤੇ ਵੇਖੋ ਜੀ ਉਹ ਸੁਰੱਖਿਆ ਦੇ ਪੱਖੋਂ ਗੱਲ ਕੀਤੀ ਸੀ ਜੇ ਕਿਸੇ ਨੇ ਬੁਰਾ ਮਸਾਇਆ ਚੰਗੇ ਨੂੰ ਤੇ ਧਾਮ ਨਾਲ ਠੇਸ ਪੁੱਜੀ ਤੇ ਮੈਂ ਮਾਫ਼ੀ ਮੰਗਦਾ ਆਪਣਾ ਬਿਆਨ ਵਾਪਸ ਫਿਰ ਅੱਜ ਤੱਕ ਜਿੰਨੇ ਕੇਸ ਦਰਜ ਕੀਤੇ ਸਾਰੇ ਵਾਪਸ ਕੀਤੇ ਇਹਨਾਂ ਜੀ ਹੁਣ ਜਿਹੜਾ ਆਹ ਕੱਲ ਰੇਲ ਰੋਕੋ ਨੁਲਰ ਸੀਗਾ ਉਹਦੇ ਵਿੱਚ ਜਿਹੜੇ ਹਰਿਆਣੇ ਚ ਗੱਡੀਆਂ ਰੁਕੀ ਗਈਆਂ ਉੱਥੇ ਦਾ ਫਿਰ ਕੇਸ ਦਰਜ ਕੀਤੇ ਕਿਸਾਨ ਦੇ ਖਿਲਾਫ਼ ਕਿਸਾਨ ਕਹਿੰਦੇ ਤਿਆਰ ਅਸੀਂ ਦੱਸੋ ਤੁਸੀਂ ਕਿਹੜੇ ਜਾਣਾ ਸਾਨੂੰ ਕੋਈ ਫਰਕ ਨੀ ਪੈਂਦਾ ਜੀ ਕਿਸਾਨ ਇੱਕ ਅਜਿਹਾ ਵਿਅਕਤੀ ਨੀ ਜਿਹੜੇ ਬੰਦੇ ਆਪਣਾ ਘਾਟਾ ਵਾਧਾ ਬਰਦਾਸ਼ਤ ਕਰਦੇ ਅੱਜ ਦੁਕਾਨਦਾਰ ਨੂੰ ਕਹੋ ਨਾ ਤੂੰ ਵੀ 2 ਦਿਨ ਜੇਲ੍ਹ ਚੱਲ ਜਾਓ ਨਾ ਨਾ ਮੇਰਾ ਨੁਕਸਾਨ ਦੇ ਮੈਂ ਕੀ ਲੈਣਾ ਗੱਲ ਤੂੰ ਮੈਂ ਹਾਕਮ ਦੇ ਨਾਲ ਹੀ ਅੜੀ ਬਗਵਾਈ ਜੀ ਕਿਸਾਨ ਨੀ ਲੜ ਸਕਦੇ ਉਸ ਨੀ ਲੜ ਸਕਦੇ ਉਹਨਾਂ ਦੇ ਖਿਲਾਫ਼ ਮੁਕੱਦਮੇ ਦਰਜ ਕਰ ਲਿਆ ਵੀ ਤੁਸੀਂ ਆਹ ਗ਼ਲਤ ਟ੍ਰੈਫਿਕ ਰੋਕੀ ਰੇਲ ਟ੍ਰੈਫਿਕ ਰੋਕੀ ਆ ਤੁਹਾਡੇ ਖਿਲਾਫ਼ ਕਾਰਵਾਈ ਨਾ ਕੀਤੀ ਜਾਵੇ ਜੀ ਹੁਣ ਤੁਸੀਂ ਕੀਤੇ ਆ ਦੌਰਾ ਤੁਹਾਨੂੰ ਪੈ ਗਿਆ ਹਫ਼ਤੇ ਕੁ ਬਾਅਦ ਜਦੋਂ ਤੁਹਾਡੀ ਜਿਹੜੀ ਆ ਬੁੱਧੀ ਸਹੀ ਹੋਊਗੀ ਆਪੇ ਵਾਪਸ ਕੀ ਫਰਕ ਪੈਣ ਲੱਗਾ ਉੱਥੇ ਜੀ ਤੇ ਹੁਣ ਆਪਾਂ ਜੇ ਗੱਲ ਕਰੀਏ ਤਾਂ ਬੀਬੀ ਜੰਗੀਰ ਕੌਰ ਹੋਰਾਂ ਦੀ ਇਹਨਾਂ ਨੂੰ ਕਹਿੰਦੇ ਖੁੱਲੀ ਬਹਿਸ ਦੀ ਚੁਣੌਤੀ ਮਿਲੀ ਹੈ ਜੀ ਕੀ ਤੋਂ ਮਿਲੀ ਹੈ ਦਰਬਾਰੇ ਖਾਲਸਾ ਜਥੇਬੰਦੀ ਆ ਭਾਈ ਹਰਜਿੰਦਰ ਸਿੰਘ ਮਾਝੀ ਟਿੱਟਭਾਲੀ ਜੀ ਤੇ ਬੀਬੀ ਜਗੀਰ ਕੌਰ ਨੇ ਇੱਕ ਸਮਾਗਮ ਚ ਬੋਲਦਿਆਂ ਇੰਨੀ ਗੱਲ ਕਹੀ ਸੀ ਇਹ ਮਾਝੀ ਸਾਜੀ ਇਹ ਦੋਸ਼ੀ ਨੇ ਉੱਥੋਂ ਕਤਲਾਂ ਦੇ ਜੀ ਤੇ ਉਦੋਂ ਵੀ ਉਹਨਾਂ ਨੇ ਇੰਨੀ ਗੱਲ ਕਹੀ ਸੀ ਬੀਬੀ ਜੀ ਟੀਵੀ ਤੁਹਾਡਾ ਬੰਦੇ ਤੁਹਾਡੇ ਜਗ੍ਹਾ ਤੁਹਾਡੀ ਤੁਸੀਂ ਆ ਜਾਓ ਸਾਡਾ ਡਿਸਕਸ ਕਰ ਲਓ ਸਾਡੇ ਬਹਿਸ ਕਰ ਲਓ ਵੀ ਕੌਣ ਦੋਸ਼ੀ ਦੱਸਿਆ ਕੌਣ ਦੋਸ਼ੀ ਸੀ ਜੀ ਬੇਸ਼ੱਕ ਤੁਸੀਂ ਦਰਬਾਰ ਸਾਹਿਬ ਮੰਜੀ ਸਾਹਿਬ ਹਾਜ਼ਰ ਰੱਖ ਲਓ ਬੇਸ਼ੱਕ ਤੁਸੀਂ ਸਮੁੰਦਰੀ ਹਾਲ ਚ ਰੱਖ ਲਓ ਮੀਟਿੰਗ ਅਸੀਂ ਆਉਣੀ ਤਿਆਰ ਜੀ ਤੁਸੀਂ ਆਪਣੇ ਵਿਹਾਰ ਬੰਦਾ ਬੁਲਾਓ ਉਸ ਨੂੰ ਜਿੰਨੇ ਬੰਦੇ ਕਹੋਗੇ ਚਾਰ ਆਓਗੇ ਇੱਕ ਆਓ ਦੋ ਜਿੰਨੇ ਕੋਈ ਹੁਣ ਨਹੀਂ ਆਵਾਂਗੇ ਵੱਧ ਨਹੀਂ ਆਉਂਦੇ ਗੱਲ ਸਟੇਜ ਤੇ ਸਾਹਮਣੇ ਮੌਕਾ ਤਜਰਬ ਬੋਲਣ ਆਪਣੀ ਗੱਲ ਕਰਨ ਦਾ ਇਕੱਠੀ ਨਹੀਂ ਕੋਈ ਜਾਵੇ ਜੀ ਅਸੀਂ ਤੁਹਾਨੂੰ ਦੱਸਾਂਗੇ ਕੌਣ ਦੋਸ਼ੀ ਹੈ ਸਾਨੂੰ ਤੁਸੀਂ ਮਾਝੀ ਸਾਜੀ ਕਹਿੰਦੇ ਆ ਨਾ ਤਾਂ ਕੋਈ ਗੱਲ ਨੀ ਪਹਿਲੀ ਗੱਲ ਤੇ ਜਿਸ ਰੁਤਬੇ ਦੇ ਉੱਤੇ ਬੀਬੀ ਜਗੀਰ ਕੌਰ ਬੈਠੀ ਆ ਉਹਨੂੰ ਆਪਣੇ ਇੱਕ ਸਿੱਖ ਦੇ ਖਿਲਾਫ਼ ਜਿਹੜਾ ਗੁਰਸਿੱਖ ਦੇ ਖਿਲਾਫ਼ ਇਹੋ ਜਿਹੇ ਸ਼ਬਦ ਨਹੀਂ ਵਰਤਣੇ ਚਾਹੀਦੇ ਪਹਿਲੀ ਗੱਲ ਤਾਂ ਇਹ ਉੱਚ ਅਹੁਦੇ ਤੇ ਬੈਠੇ ਨੂੰ ਛੋਟੇ ਸ਼ਬਦ ਵਰਤਣੇ ਨਹੀਂ ਚਾਹੀਦੇ ਜਥੇਦਾਰ ਗੁਰਚਰਨ ਸਿੰਘ ਤੋੜਾ ਨੇ ਕਦੀ ਇਹੋ ਜਿਹੀ ਸ਼ਬਦਾਵਲੀ ਨਹੀਂ ਸੀ ਕਦੀ ਨਹੀਂ ਸੀ ਕਿਰਪਾਲ ਸਿੰਘ ਬਡੂੰਗਰ ਨੇ ਕਿਹਾ ਸ਼ਬਦਾਵਲੀ ਸੀ ਵਰਤੀ ਜਿਹੜੇ ਸਾਡੇ ਮਾਨਯੋਗ ਲੌਂਗੋਵਾਲ ਸਾਹਿਬ ਬੋਲਦੇ ਨੀ ਸੀ ਲਿਖਤੀ ਆਉਂਦਾ ਸੀ ਪ੍ਰੈਸ ਮੀਟ ਤੇ ਆ ਠੀਕ ਜੀ ਬਾਕੀ ਕੁਛ ਜੀ ਲੇਕਿਨ ਹੁਣ ਉਹਨਾਂ ਨੇ ਇੰਨੀ ਗੱਲ ਜਹਿਦਰ ਅਕਾਲ ਤਖਤ ਨੂੰ ਇੱਕ ਮੰਗ ਪੱਤਰ ਕਰ ਦਿੱਤਾ ਵਾ ਜੀ ਵੀ ਜਥੇਦਾਰ ਦੀ ਤੁਹਾਡੀ ਅਗਵਾਈ ਹੇਠ ਬੀਬੀ ਜਗੀਰ ਕੌਰ ਨੂੰ ਬੁਲਾ ਲਓ ਸਾਨੂੰ ਹੀ ਬੁਲਾ ਲਓ ਜਿਹੜਾ ਬੀਬੀ ਜਗੀਰ ਕੌਰ ਨੇ ਕਿਹਾ ਵੀ ਅਸੀਂ ਦੋਸ਼ੀ ਉੱਥੋਂ ਤੇ ਸਾਡੇ ਤੇ ਪਰਚਾ ਕਿਉਂ ਨੀ ਕਰਾਉਂਦੇ ਅਸੀਂ ਸਾਬਤ ਕਰਾਂਗੇ ਕੌਣ ਦੋਸ਼ੀ ਆ ਜੀ
ਤੇ ਤੁਸੀਂ ਮੀਟਿੰਗ ਬੁਲਾਓ, ਤੁਸੀਂ ਸਾਨੂੰ ਬੁਲਾਓ। ਤੇ ਉਹਨਾਂ ਜਹੇਦਰ ਸਾਹਿਬ ਨੂੰ ਅਪੀਲ ਕੀਤੀ, ਪਰ ਜਹੇਦਰ ਸਾਹਿਬ ਤਾਂ ਉਹਨਾਂ ਨੇ ਕੀ ਕਰਨਾ, ਉਹ ਇੱਕ ਫਾਈਲ ਚ ਲਾ ਕੇ ਵੱਡੀ ਵੱਡੀ ਫਾਈਲ ਬਣੀ ਆ ਜਿਹੜੀ ਅਸੀਂ ਦਰਖਾਸਤਾਂ ਆਉਂਦੀਆਂ ਵਾ ਉੱਤੇ ਲਿਖਿਆ ਹੁੰਦਾ ਫਾਈਲ, ਬਸ ਹੋਰ ਕੁਛ ਨੀ ਲਿਖਿਆ ਹੁੰਦਾ। ਪਰ ਉਹਨਾਂ ਨੇ ਆਪਣੀ ਪੂਰੀ ਵੰਗਾਰਿਆ ਬੀਬੀ ਨੂੰ, ਬੀਬੀ ਜੇ ਤੇਰੇ ਤੇ ਵਾਕਈ ਕੋਈ ਹੈਗੀ ਹੈ ਨਾ, ਤੇਰੀ ਕਣੀ ਹੈਗੀ ਕੋਈ ਨਾ ਕੋਈ, ਤੇਰੀ ਫਿਰ ਸਾਡੇ ਨਾਲ ਬਹਿਸ ਕਰ ਲਾ, ਨਹੀਂ ਹੈਗੀ ਤੇ ਆਪਣੇ ਬਿਆਨ ਵਾਪਸ ਲੈ ਲਾ। ਜੀ ਅੱਛਾ ਪੱਟੀ ਸਾਹਿਬ, ਮੈਂ ਨਾਲ ਲਖਮੀਰਪੁਰ ਖੀਰੀ ਦੀ ਗੱਲਬਾਤ ਕੀਤੀ ਸੀ ਆਪਾਂ, ਉਹਦੇ ਨਾਲ ਹੀ ਇੱਕ ਜਿਹੜੀ ਅੱਜ ਗ੍ਰਹਿ ਮੰਤਰੀ ਜਿਹੜੇ ਸਾਡੇ ਨੇ ਸੁਖਜਿੰਦਰ ਸਿੰਘ ਰੰਧਾਵਾ ਡਿਪਟੀ, ਉਹਨਾਂ ਨੇ ਕਹਿੰਦੇ ਕੋਈ ਕਮੇਟੀ ਬਣਾਈ ਹੈ ਜੀ, ਕਾਹਦੇ ਮਾਮਲੇ ਦੀ? ਬਿਲਕੁਲ ਜੀ ਬਿਲਕੁਲ, ਉਹਨਾਂ ਨੇ ਕੱਲ ਹੀ ਕਿਹਾ ਸੀ ਵੀ ਜਿਹੜਾ ਲਖਬੀਰ ਸਿੰਘ ਉਰਫ ਟੀਟੂ ਜਿਹਦਾ ਉੱਥੇ ਮਰਡਰ ਹੋਇਆ ਵਾ, ਉਹਨੂੰ ਉੱਥੇ ਕੌਣ ਲੈ ਗਿਆ ਜਿਹੜਾ ਆਪਣੇ ਘਰੋਂ ਚਬਾਲ ਜਾ ਸਕਦਾ, ਤੇ ਉਹ ਅੰਮ੍ਰਿਤਸਰ ਜਾਣਾ ਬੜੀ ਦੂਰੀ ਗੱਲ ਹੈ, ਤੇ ਉਹ ਉੱਥੇ ਕਿਵੇਂ ਖੁੱਲ ਗਿਆ ਜੀ? ਹੁਣ ਕੁਛ ਲੋਕ ਕਹਿੰਦੇ ਆ ਵੀ ਜਿਹੜੇ ਸੰਧੂ ਸੰਧੂ ਦੀ ਗੱਲ ਕਰਦੇ, ਪਿੰਕੀ ਜਿਹੜਾ ਕੈਟ ਹੋਇਆ ਵੀ ਉਹਦੀ ਵੀ ਸਭ ਦਾ ਸੰਧੂ ਆ, ਪਰ ਇਹ ਜਾਂਚ ਦਾ ਵਿੱਚ ਅਸੀਂ ਕਿਸੇ ਇਲਜ਼ਾਮ ਨੀ ਲਵਾਉਂਦੇ, ਤੇ ਉਹਨੇ ਕਿਹਾ ਵੀ ਆ ਵੀ ਭਾਈ ਮੈਂ ਕੋਰਟ ਕੇਸ ਕਰੂੰਗਾ ਜਿਹੜਾ ਮੇਰੇ ਖਿਲਾਫ਼, ਇੱਦਾਂ ਬੋਲੂ ਭਾਈ ਜੇ ਗਲਤ ਹੋਵੇ ਜ਼ਰੂਰ ਬੋਲਾਂਗੇ। ਜਾਂਚ ਉਹ ਲੈਂਦੇ, ਵਰਿੰਦਰ ਕੁਮਾਰ ਜੀ ਜਿਹੜੇ ਇੱਕ ADGP ਨੇ, ਇੱਕ DIG ਆਪਣੇ ਇੰਦਰਵੀਰ ਸਿੰਘ ਜਿਹੜੇ ਤੁਹਾਡੇ ਫਰੀਦਪੁਰ ਰਹਿੰਦੇ, ਉਹ ਬੰਦੇ ਨੂੰ ਨੰਗਾ ਕਰੋ, ਬੰਦਾ ਕੌਣ ਸੀ, ਉਹ ਕੌਣ ਲੈ ਕੇ ਗਿਆ ਜੀ, ਕੌਣ ਸੀ ਦ੍ਰਿਸ਼ਟੀ ਕੀ ਸੀ ਕੀ ਨੀ ਹੈਗੀ, ਤੇ ਇਹ ਕਿਸਾਨ ਮੋਰਚੇ ਨੇ ਵੀ ਕੀਤੀ ਹੈ ਬਕਾਇਦ ਤੌਰ। ਅੱਛਾ ਜੀ, ਖੁਸ਼ਖਬਰੀ ਵੀ ਆਪਾਂ ਸੁਣਾਉਣੀ ਅਖੀਰ ਦੇ ਵਿੱਚ, ਪਰ ਇਸ ਤੋਂ ਪਹਿਲਾਂ ਡੇਰਾ ਸਾਧ ਦੇ ਚੇਲੇ ਕੀ ਕਹਿੰਦੇ ਨੇ ਜੀ ਕੱਲ ਵਾਲੀ ਸਜ਼ਾ ਤੇ? ਦੇਖੋ ਜੀ, ਉੱਥੋਂ ਦੀ ਕਮੇਟੀ ਜਿਹੜੀ ਬਣੀ ਆ ਉਹ ਕਹਿੰਦੇ ਵੀ ਸਾਡੇ ਪਿਤਾ ਜੀ ਜਿਹੜੇ ਆ ਉਹ ਬਿਲਕੁਲ ਨਿਰਦੋਸ਼ ਨੇ, ਉਹਨਾਂ ਕਿਸੇ ਦਾ ਕਤਲ ਨਹੀਂ ਕੀਤਾ, ਬਿਲਕੁਲ ਠੀਕ ਕਹਿ ਰਹੇ ਨੇ, ਉਹਨਾਂ ਨੇ ਤਾਂ ਠੀਕ ਹੀ ਕਹਿਣਾ ਜੀ। ਨੰਜੇ ਰਣਜੀਤ ਨੂੰ ਜਾ ਕੇ ਸੁਖਦਾ ਸਾਹਿਬ ਨੇ ਆਪ ਗੋਲੀ ਨਹੀਂ ਮਾਰੀ, ਸਾਡੇ ਬਕਾਇਦਾ ਤੌਰ ਤੇ ਕਾਨੂੰਨ ਕਹਿੰਦਾ ਵੀ ਜਿਹੜਾ ਬੰਦਾ ਲਲਕਾਰਾ ਮਾਰਦਾ ਉਹਦਾ ਲਲਕਾਰਾ ਮਾਰਨਾ ਹੁੰਦਾ, ਬਾਕੀ ਗੁਪਾਰੀ ਨਹੀਂ ਕਰਨੀ, ਲਲਕਾਰੇ ਵਾਲੇ ਤੇ ਪਹਿਲਾਂ ਕਰਦੇ ਆ ਜੀ ਆਪਾਂ ਤਾਂ ਸਾਡੇ ਬਾਬਾ ਜੀ ਨੇ ਸਾਡੇ ਪਿਤਾ ਜੀ ਨੇ ਕੁਛ ਨੀ ਕੀਤਾ, ਇਹ ਬਿਲਕੁਲ ਨਜਾਇਜ਼ ਕਰ ਰਹੇ ਨੇ, ਅਸੀਂ ਬਕਾਇਦਾ ਤੌਰ ਤੇ ਹਰ ਇੱਕ ਕੋਰਟ ਨੂੰ ਚੈਲੰਜ ਕਰਾਂਗੇ ਅਸੀਂ। ਉਹ ਅੱਜ ਵੀ ਜਿਹੜੀ ਪ੍ਰਬੰਧਕ ਕਮੇਟੀ ਆ ਉਹ ਸੌਦਾ ਸਾਹਿਬ ਨੂੰ ਨਿਰਦੋਸ਼ ਛੱਡ ਰਹੀ ਆ ਕਿ ਉਹਨੇ ਨਾ ਕੋਈ ਕਤਲ ਕੀਤਾ ਨਾ ਕੋਈ ਬਲਾਤਕਾਰ ਕੀਤਾ, ਉਹਨੇ ਕੁਛ ਨੀ ਕੀਤਾ, ਦੋਸ਼ ਲਾ ਰਹੇ ਨੇ, ਝੂਠੇ ਲਾ ਰਹੇ ਨੇ, ਇਹ ਸਰਕਾਰਾਂ ਗਲਤ ਕਰ ਰਹੀਆਂ ਨੇ, ਅਸੀਂ ਹਾਈਕੋਰਟ ਜਾਵਾਂਗੇ। ਤੇ ਆਪਣੀ ਇੱਕ ਬੀਬੀ ਭਤੀ ਰਾਣੀ ਨੇ ਪਾਕਿਸਤਾਨ ਦੇ ਵਿੱਚ ਮੱਲਾ ਮਾਰੀਆਂ ਨੇ ਜੀ, ਸਿੱਖ ਕੌਮ ਦਾ ਨਾਂ ਰੋਸ਼ਨ ਕੀਤਾ। ਇਹ ਬਲਦੀਪ ਕੌਰ ਆ ਜੀ, 10ਵੀਂ ਕਲਾਸ ਦੀ ਵਿਦਿਆਰਥਣ ਵਿਚਾਰੀ, ਉੱਥੇ 10ਵੀਂ ਕਲਾਸ ਦਾ ਰਿਜ਼ਲਟ ਆਇਆ ਤੇ ਉਹਦੇ ਵਿੱਚ ਟੌਪ ਕੀਤਾ, 1100 ਦੇ ਵਿੱਚੋਂ 1098 ਨੰਬਰ ਲਏ ਜੀ, ਟੌਪ ਕੀਤਾ ਉਹਨੇ। ਤੇ ਇਹ ਬੜੀ ਬੀਬੀ ਪੜਾਕੂ ਆ, ਤੁਹਾਨੂੰ ਪਤਾ ਹੋਏਗਾ ਤੁਸੀਂ ਪਾਕਿਸਤਾਨ ਜਾਓ, ਇੱਕ ਨਨਕਾਣਾ ਸਿੰਘ ਪਬਲਿਕ ਸਕੂਲ ਹੈਗਾ ਵਾ ਜੀ, ਹੈਗਾ ਹੈਗਾ ਜੀ, ਕਿਆ ਮੈਂ ਨਨਕਾਣਾ ਸਿੰਘ ਪਬਲਿਕ ਸਕੂਲ ਕਿਹਦਾ ਹੈਗਾ, ਉਹਦੇ ਸਾਬਕਾ ਪ੍ਰਧਾਨ ਰਹੇ ਮਸਤਾਨ ਸਿੰਘ ਉਹਨਾਂ ਨੇ ਬਣਾਇਆ ਜੀ। ਮੈਂ ਸਕੂਲ ਚ ਗਿਆ ਸੀ, ਉੱਥੇ ਕਾਫੀ ਬੱਚੇ ਜਿਹੜੇ ਸੀ ਮੁਸਲਮਾਨ ਦੇ ਪੜ੍ਹਦੇ, ਬੱਚੇ ਬੱਚੇ ਪੜ੍ਹਦੇ ਸੀ, ਉਹਨਾਂ ਨੂੰ ਮੈਂ ਪੁੱਛਿਆ ਵੀ ਤੁਹਾਡੇ ਸਕੂਲ ਹੋਰ ਇੱਥੇ ਹੈਗੇ ਨੇ, ਹੈਗੇ ਨੇ ਹੈਗੇ, ਤੇ ਮੈਂ ਕਿਹਾ ਤੁਸੀਂ ਪ੍ਰੈਫਰ ਕਿਉਂ ਕਰ ਰਹੇ ਸਕੂਲ ਨੂੰ, ਕਹਿੰਦੇ ਇੱਥੇ ਪੜ੍ਹਾਈ ਬਹੁਤ ਵਧੀਆ, ਪੜ੍ਹਾਈ ਬਹੁਤ ਵਧੀਆ। ਉਹ ਬੱਚੀ ਨੇ ਜੇ ਇੱਥੋਂ ਤੱਕ ਲਈ ਆ ਵੀ ਉਹ ਸਿੱਖਾਂ ਦੇ ਵਿੱਚ ਪੂਰੀ ਵਰਲਡ ਦੇ ਵਿੱਚ ਨਾਂ ਹੋਇਆ ਉਹਦਾ, ਵੀ ਦੇਖੋ ਪਾਕਿਸਤਾਨ ਦੀ ਮਨਿਓਰਟੀ ਕੁੜੀ ਹੈਗੀ ਤੇ ਉਹ ਟੌਪ ਤੇ ਆਈ ਉੱਥੋਂ ਦੋਸੀ ਦੀ ਤਸੀਂ ਐਗਜ਼ਾਮ ਦੇ ਵਿੱਚ। ਇਸ ਕਰਕੇ ਅਸੀਂ ਬੀਬੀ ਜੀ ਨੂੰ ਵਧਾਈ ਦਿੰਦੇ ਹਾਂ, ਬੇਟੀ ਨੂੰ ਦਿੰਦੇ ਹਾਂ, ਉਹਦੇ ਪਰਿਵਾਰ ਨੂੰ ਦਿੰਦੇ ਹਾਂ, ਜਿੰਨਾ ਪਾਲਿਆ ਪੁੱਛਿਆ ਪ੍ਰਵਾਨ ਚੜਾਇਆ ਉਹਨੂੰ, ਬੜੀ ਬੜੀ ਫੋਟੋ ਵੇਖੀ, ਬੜੀ ਨਾਜ਼ੁਕ ਦੀ ਫੋਟੋ ਉਹਦੀ, ਬੜੀ ਪਿਆਰੀ ਜੀ ਤਸਵੀਰ ਬੱਚੀ ਦੀ, ਅਸੀਂ ਕਹਿੰਦੇ ਵੀ ਜਾਂ ਵੇਖ ਲਈ ਤਰੱਕੀਆਂ ਕਰਦੀ ਨੇ, ਵੱਡੇ ਕਿੱਥੇ ਜਾ ਕੇ ਜਿਹੜੇ ਅਸੀਂ ਹੋਰ ਨਾ ਰੋਸ਼ਨ ਕਰੇ ਸਿੱਖਾਉਣ ਦਾ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਮਿਹਰਬਾਨੀ, ਸ਼ੁਕਰੀਆ। ਸੋ ਇੱਕ ਬ੍ਰੇਕ ਲੈਂਦੇ ਜੀ, ਤੇ ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੁੰਦੇ, ਜੁੜੇ ਰਹੋ ਰੇਡੀਓ ਪੰਜਾਬ ਟੂਡੇ ਦੇ।